ऑस्ट्रेलिया दी स्टडी लई देरी क्यों उठो ते कॉल करो ESS ग्लोबल नू ते पाओ वीजा समेत पूरी करियर काउंसलिंग दी जानकारी विदेश जाण दे तुहाडे सुपने पूरे करेगी साडी एक्सपर्ट टीम कॉन्टैक्ट ESS ग्लोबल 9988350111 देश प्रदेश लाइव दे विच तुहाडा सारयां दा स्वागत छेक सालों तो चलते इस प्रोग्राम दे विच बहुत सारा वडमुला योगदान साढ़े दर्शकों का साढ़े स्टूडेंट्स का उन्होंने माँ प्यो का साढ़े भैन के भरावान का जिहड़े कि सानू वडमुली जानकारी वडमुली फीडबैक सानू भेजते हैं वैसे तो कहण नूं असीं हर रोज़ इस प्रोग्राम का नाम लैंदे हां सौखा जिहा लगता बड़ा नेड़े ही देश लिखिया तो प्रदेश लिखिया पर जो असीं घरे किसी घरों निकलते किसी रिश्तेदार दे विच जाण लई किसी धार्मिक स्थान पर जाण लई किसी विआह दे विच जाण लई उस रस्ते दे विच बहुत सारिया औकड़ा आउंदियां ने उस रस्ते दे विच बहुत सारे डर पैदा होंदे ने हारन तो असीं डरदे हां एक्सीडेंट तो असीं डरदे हां पर जिहड़ा इह सफर है इस तरह के डर नालों भी बहुत सारे डर पैदा करता है कि एक लड़ असीं अपने एजेंट नूं फड़ा के विदेशों के वल तुरदे हां कि सही गाइडेंस मिलती है जां ओह एजेंट सिर्फ अपने 10-20-50 हज़ार या कमीशन के लालच के विच तुहानूं सिर्फ वीज़ा लवाउण तक ही सोच रखी बैठा या करीयर काउंसलिंग सो करीयर काउंसलिंग नहीं साडा प्रोग्राम रोज़ प्रसारित किया जाता अज्ज का शो जरूर देखो क्योंकि बहुत सारे विद्यार्थी आर्ट्स वाले जिहड़े कि प्रोफाइल डिस्कस करवाना चाहते हैं बहुत सारे विद्यार्थी USA जाना चाहते हैं बहुत सारे विद्यार्थी विदाउट आइल्स जिहड़ा सिंगापुर का डेस्टिनेशन है उत्थे जाना चाहते हैं एक नवी गल असीं अज करांगे जिहड़े विद्यार्थी टैक्नीकल चीज़ों के नाल इंजीनियरिंग लाइन के नाल जुड़े ने IT डिपार्टमेंट के नाल जुड़े ने मैडिकल लाइन के नाल जुड़े ने कि विदेशों उन्होंने जाने के कुछ लाभ ने कि उत्थों की एजुकेशन वाकई ही उन्होंने लाहेवंद है या वह भी एक भेड़ चाल तहत विदेशों के रहे गुरिंदर जी स्वागत है थैंक यू वेरी मच रणबीर जी देश प्रदेश देख रहे सारे दर्शकों एक बार फिर साड़ी सारी टीम वालों प्यार भरी सत श्रीकाल पहले तो मुबारक एक शो भी पहले दी तो एक होर वीज़ा ऑस्ट्रेलिया की PR काफ़ी सक्सैस होंगी जा रही है बिल्कुल कि इस रिजल्ट्स तो कि नतीजे कढ़ रहे हो कि अगे कैरी ऑन करना है जो जे एप्लीकेशन बहुत सारी आईया पे कुछ विद्यार्थी नाकाम हो जाने जी मैं 6.5 बैंड नहीं लै सकता उन्होंने हूँ तुम होर थोड़ा जहा सपोर्ट करो ये देखो ये होंगे वे कि भी जो एक रस्ते वाल चलीए कामयाबी मिल जाती है और जड़िया औकड़ा आदि तू आप और बड़िया चीज़ा सीखने मिलती हैं सो जिते आप ऑस्ट्रेलिया की PR की गल करते मैं बड़े लोगों ने कहते सुने नहीं यार ऑस्ट्रेलिया की PR कितने मिलती है एवं गल ही है IELTS 7 बैंड ई चाहिए होंगे इदा होंगे सो इन सारिया एग्जाम्पल्स सैट कर चुके हैं कि भी ऑस्ट्रेलिया की PR भी इतों लगती है बट जेकर उन्हों सही तरीके लगाया जाए मैं काफ़ी शोज़ के दसिया कि भी जो मेरे को केस लगाना मैं तो एक चीज़ है कि जिगरा थोड़ा जहा वड्डा करके आना पैना क्योंकि मेरी स्पीड स्लो है केस नू प्रोसैस करन दे विच क्योंकि मैं जिहड़ियां प्रॉब्लम्स वीज़ा दे टाइम ते आनी है या वीज़े तो बाद चो आनी है उन्हों पहले ही उन्हों डिटेक्ट करना कि भी की प्रॉब्लम्स है केस दे विच फिर उस तरीके एप्लीकेशन नू प्रोसैस करना कि तां जो उत्थे जाके बच्चे नू किसी भी तरीके की कोई समस्या ना आवे चाहे वह स्टूडेंट वीज़ा एप्लीकेशन है चाहे वह PR की एप्लीकेशन है मेरे वालों कभी भी प्रमोट नहीं किया जाता कि जी असी ऑफर लैटर एक दिन दे दें अं ऑफर लैटर 10 दिन दें मेरा ख्याल दिसंबर जो बच्चों ने अपलाई किया 90% यह पूछे कि भी आप जनवरी बैठे हैं दिसंबर अपलाई किया बच्चों को ऑफर लैटर आ गए वीज़ा भी अप्लाई हो गए ठीक है जनवरी भी गया फरवरी काफ़ी रिजल्ट भी आ चुके काफ़ी एप्लीकेशन इदा भी है कि भी जिहड़ियां एप्लीकेशन कहिंदे जी 4 दिन च ऑफर आ गई बट उहदे बाद चो जी वीज़ा की नाकामी मिली या वीज़ा ही नहीं लगा जे दाह पिछों 3 लग भी गए तो भी कोई वो बल्ले बल्ले वाली गल नहीं गई तो वो एक चूल्हे तक तो जल गई रोटी नहीं बनी हाँ सो उहदे विच भुख रोटी ने मटाई रोटी सड़ गई भुख रोटी ने मटाई रोटी सड़ गई ठीक है तो अग दा कोई लाभ ही नहीं है कुल मिला के ये गल तुसी PR दी करदे हो सो PR दे विच एप्लीकेंट्स जिहड़े है काफ़ी ज़्यादा एप्लीकेशन सक्सैसफुल हुई हैं सो हम सब क्लास 190 हैगी है कि भी उहदे विच काफ़ी लोग ये कहें कि भी IELTS 7 बैंड ईच तो बिना तो गड्डी नहीं चलती वो बंदियां लिए IELTS 7 बैंड ईच कि जेकर असी यार पॉइंट बेस सिस्टम देखिए कोई भी बंदा जिहड़ा ऑस्ट्रेलिया PR अपलाई करना चाहता उन्हूं 3 साल जेकर काम ते हो गया एट मैनेजरियल लैवल मैं एज ए मैनेजर किसी भी कंपनी काम कर रहा है वो हर एक स्टेट की एक डिफरेंट डिफरेंट कैटेगरी है ए वाली स्टेट ए बंदे चाहिए ए वाली स्टेट के ए बंदे चाहिए जेकर उन्हों ऑस्ट्रेलिया दे विच कोई भी इदा नहीं गई कि अड़िया नहीं गा कि जी मैं मेलबर्न ही जाना जी या मैं सिडनी ही जाना जी या मैं एडिलेड ही जाना वो कहता कि जिते मेरा प्रोफेसन है फॉर एग्जाम्पल मैं एक IT के प्रोफेसन की गल करूँगा कि बंदे ने इतने BSc IT की है या IT रिलेटिड स्टडीज़ की है या नॉर्मल BA की है 3 साल तो उन्होंने कंप्यूटर की नॉलेज है 3 साल तो एज ए नैटवर्क एडमिनिस्ट्रेटर या इतने जॉब कर रहा है एट ए मैनेजरियल लैवल वो अपनी PR पा सकता एक सिर्फ एक एग्जाम्पल देती है मैं ठीक है
ਬੰਦਾ ਕਹਿੰਦਾ ਜੀ ਮੈਂ ਇੱਕ ਬਹੁਤ ਟਾਈਮ ਪਹਿਲੇ ਅੱਜ ਤੋਂ 1 ਸਾਲ ਪਹਿਲੇ ਮੈਂ ਕਹੂੰਗਾ ਕਿ ਇੱਕ ਸ਼ੋਅ ਕੀਤਾ ਸੀ ਕਿਉਂਕਿ ਮੈਨੂੰ ਮੇਰਾ ਕੰਟੈਂਟ ਬੜੇ ਵਧੀਆ ਤਰੀਕੇ ਯਾਦ ਰਹਿੰਦਾ ਕਿ ਮੈਂ ਟੀ ਵੀ ਦੇ ਉੱਤੇ ਕੀ ਬੋਲਿਆ ਕਿ ਵੀ ਆਪਾਂ ਕਹਿੰਦੇ ਹਾਂ ਜੀ ਪ੍ਰੋਪਰਟੀ ਐਡਵਾਈਜ਼ਰ ਕਿ ਉਹ ਕੌਣ ਹੁੰਦੇ ਆ ਜੀ ਰੀਅਲ ਸਟੇਟ ਐਡਵਾਈਜ਼ਰ ਸੋਰੀ ਉਹ ਕੌਣ ਹੁੰਦੇ ਆ ਪ੍ਰੋਪਰਟੀ ਡੀਲਰਸ ਕਿ ਵੀ ਜਿਹੜੇ ਜਦੋਂ ਅਸੀਂ ਪ੍ਰੋਪਰਟੀ ਖਰੀਦਣ ਨਹੀਂ ਜਾਈਦੇ ਸਾਨੂੰ ਉਹ ਸਲਾਹ ਦਿੰਦੇ ਠੀਕ ਹੈ ਜਿਹਨੂੰ ਅਸੀਂ ਪ੍ਰੋਪਰਟੀ ਡੀਲਰ ਦਾ ਨਾਂ ਦਿੰਦੇ ਹਾਂ ਬਟ ਜੇਕਰ ਉਹਨੂੰ ਮੈਂ ਹੋਰ ਇਲੈਬਰੇਟ ਕਰਾਂ ਤਾਂ ਪ੍ਰੋਪਰ ਰੀਅਲ ਸਟੇਟ ਐਡਵਾਈਜ਼ਰ ਤਾਂ ਉਹ ਹੀ ਹੈ ਨਾ ਕਿ ਵੀ ਕਿੱਥੇ ਇਨਵੈਸਟ ਕਰਨਾ ਚਾਹੀਦਾ ਅਤੇ ਕਿੱਥੇ ਇਨਵੈਸਟ ਨਹੀਂ ਕਰਨਾ ਚਾਹੀਦਾ ਕਿਹੜੀ ਪ੍ਰੋਪਰਟੀ ਮਾਰਕੀਟ ਦੇ ਨਾਲ ਕੰਪੈਰੀਜ਼ਨ ਕਿ ਅੱਜ ਜੇਕਰ ਇਨਵੈਸਟਮੈਂਟ ਕਰਨੀ ਹੈ ਕਿੱਥੇ ਕਿ ਵੀ ਤੁਸੀਂ ਲੋਕਾਂ ਨੂੰ ਪ੍ਰੋਪਰਟੀ ਦੇ ਵਿੱਚ ਹੈਲਪ ਕਰ ਰਹੇ ਹੋ ਲੈਣ ਦੇ ਵਿੱਚ ਉਹਨਾਂ ਦੀਆਂ ਇਨਵੈਸਟਮੈਂਟਸ ਨੂੰ ਅੱਗੇ ਵਾਧਾ ਹੋਵੇ ਉਹਨੂੰ ਰੀਅਲ ਸਟੇਟ ਐਡਵਾਈਜ਼ਰ ਕਹੀਦਾ ਉਹ ਵੀ ਲੋਕਾਂ ਦੇ ਵੀਜ਼ੇ ਲੱਗੇ ਪੀ ਆਰ ਦੀ ਗੱਲ ਕਰ ਰਹੇ ਸਿਰਫ ਆਸਟ੍ਰੇਲੀਆ ਪੀ ਆਰ ਦੀ ਐਂਡ ਆਇਲ 6 ਬੈਂਡ ਈਚ ਦੇ ਨਾਲ ਨਾ ਕਿ 7 ਬੈਂਡ ਈਚ ਦੇ ਨਾਲ ਟੀਚਰਸ ਹੁੰਦੇ ਇਗਜ਼ਾਮਪਲ ਹੈ ਕਿ ਮਤਲਬ ਕੇਸ ਨੂੰ ਕਿਸ ਤਰੀਕੇ ਤੁਸੀਂ ਅੱਗੇ ਲੈ ਕੇ ਜਾਣਾ ਟੀਚਰਸ ਹੈ ਬੰਦੇ ਨੇ ਬੀ ਐਡ ਕੀਤੀ ਹੈ ਬੀ ਐਡ ਤੋਂ ਬਾਅਦ ਉਹਦਾ 3 ਸਾਲ ਦਾ ਐਕਸਪੀਰੀਅੰਸ ਹੈ ਜਾਂ 4 ਸਾਲ ਦਾ ਐਕਸਪੀਰੀਅੰਸ ਹੈ ਜੇ ਤਾਂ ਉਹ ਐਜ਼ ਅ ਲੈਕਚਰਾਰ ਹੈ ਤੇ ਹਾਂ ਉਹਦੀ ਕੈਟੇਗਰੀ ਡਿਫਰੈਂਟ ਹੈ ਉਹ 7 ਇੰਚ ਹੀ ਚਾਹੀਦੇ 7 ਇੰਚ ਕਿਸੇ ਸਕੂਲ ਟੀਚਰ ਨੂੰ 8 ਹੀ ਲੈਣੇ ਪੈ ਸਕਦੇ ਹੁਣ ਉਹਦੇ ਵਿੱਚ ਹੈ ਕਿ ਵੀ ਉਹੀਓ ਮੇਰੇ ਕੋਈ ਕੇਸ ਹੋਇਆ ਵਾ ਕਿ ਵੀ ਸਕੂਲ ਦੇ ਵਿੱਚ ਐਜ਼ ਐਨ ਐਡਮਿਨਿਸਟ੍ਰੇਟਰ ਕੰਮ ਕਰ ਰਿਹਾ ਬੀ ਐਡ ਕੀਤੀ ਹੈ ਬਟ ਉਹ ਟੀਚ ਨਹੀਂ ਕਰ ਰਿਹਾ ਐਜ਼ ਐ ਐਡਮਿਨਿਸਟ੍ਰੇਟਰ ਕੰਮ ਕਰ ਰਿਹਾ ਪ੍ਰਬੰਧਕੀ ਸ਼ਾਖੇ 'ਚ ਹਾਂ 6 ਇੰਚ ਦੇ ਵਿੱਚ ਪੀ ਆਰ ਮਿਲੀ ਹੈ ਸੋ ਇੱਦਾਂ ਦੀਆਂ ਕਿੰਨੀਆਂ ਐਗਜ਼ਾਮਪਲਸ ਹੈ ਕਿ ਪੀ ਆਰ ਦੀਆਂ ਕਿ ਵੀ ਜਿਹੜੀਆਂ ਉਹ ਹੋ ਸਕਦੀਆਂ ਬਟ ਉਹ ਜਦੋਂ ਐਪਲੀਕੇਸ਼ਨ ਆਉਂਦੀ ਹੈ ਨਾ ਮੈਂ ਕਹਿੰਦਾ ਕਿ ਐਪਲੀਕੇਸ਼ਨ ਲੋਕ ਕਹਿੰਦੇ ਆ ਜਾਓ ਵੀ ਆ ਜਾਓ ਅਪਲਾਈ ਕਰ ਦਿਓ ਜੀ ਐਸਾ ਹੋ ਜਾਏਗਾ ਵੈਸਾ ਹੋ ਗਿਆ ਪ੍ਰੋਸੈਸ ਸਮਝ ਲਿਆ ਕਹਾਣੀ ਖਤਮ ਯਾਰ ਪ੍ਰੋਸੈਸ ਮੇਰਾ ਖਿਆਲ ਅੱਜ ਦੀ ਡੇਟ ਜਿਹਨੇ ਪੀ ਆਰ ਅਪਲਾਈ ਕਰਨੀ ਉਹਨੂੰ ਘਰੇ ਬੈਠੇ ਹੋਏ ਪ੍ਰੋਸੈਸ ਪਤਾ ਜਿੰਨੇ ਅਸੀਂ ਟੈਕਨੀਕਲ ਦੀ ਗੱਲ ਹੈ ਕਿ ਉਹ ਕੇਸ ਪ੍ਰੈਜੈਂਟ ਕਿੱਦਾਂ ਹੋਣਾ ਟੈਕਨੀਕ ਦੀ ਕਿ ਵੀ ਕੀ ਟੈਕਨੀਕ ਹੈ ਕਿ ਵੀ ਕਿਸ ਤਰੀਕੇ ਕਿਹਦੇ ਸਟੈਪਸ ਹੈਗੇ ਕਿ ਵੀ ਜਿਹੜੇ ਫੋਲੋ ਕਰਨੇ ਪੈਣੇ ਕੀ ਡਾਕੂਮੈਂਟੇਸ਼ਨ ਹੈ ਕਿ ਅਸੀਂ ਵੇਟ ਕਰਦੇ ਮੈਂ ਕਾਫੀ ਏਜੰਟਸ ਨੂੰ ਕਹਿੰਦੇ ਦੇਖਿਆ ਕਿ ਜੀ ਆਪਣੇ ਕੋਲੋਂ ਲਾ ਕੇ ਕਾਗਜ਼ ਭੇਜਣ ਦਾ ਕੀ ਫਾਇਦਾ ਜਦੋਂ ਵੀਜ਼ਾ ਅਫਸਰ ਮੰਗੇਗਾ ਤੇ ਦੇ ਦਾਂਗੇ ਮੈਂ ਕਹਿੰਦਾ ਜੀ ਉਹਦੇ ਮੰਗਣ ਤੋਂ ਪਹਿਲੇ ਹੀ ਜੇਕਰ ਤੁਸੀਂ ਪ੍ਰੈਜੈਂਟ ਕਰ ਦਿਓ ਉਹਨੂੰ ਹੀ ਤੇ ਪ੍ਰੈਜੈਂਟੇਸ਼ਨ ਕਹਿੰਦੇ ਆ ਹੋਰ ਕੀ ਕਹਿੰਦੇ ਇਹੀਓ ਚੀਜ਼ਾਂ ਦੇ ਹੁੰਦੀਆਂ ਕਿ ਜਿਹੜਾ ਤੁਹਾਨੂੰ ਵੀਜ਼ਾ ਦਵਾਉਂਦੀਆਂ ਜਾਂ ਵੀਜ਼ਾ ਰਿਜੈਕਟ ਕਰਾਉਂਦੀਆਂ ਵੀਜ਼ਾ 'ਚ ਤਾਂ ਪ੍ਰੈਜੈਂਟੇਸ਼ਨ ਹੋਣੀ ਹੋਣੀ ਹੈ ਗੁਰਿੰਦਰ ਜੀ ਗੁਲਾਬ ਜਾਮਣ ਖਾਓ ਨਾ ਛੋਟੀ ਜਿਹੀ 2-3 ਰੁਪਏ ਦੀ ਹੈ ਮੇਰੇ ਖਿਆਲ ਕੋਈ ਖੱਟੀ ਨਿਕਲੂਗੀ ਕਿਸੇ 'ਚ ਮਿੱਠਾ ਬਹੁਤ ਜ਼ਿਆਦਾ ਹੋਊਗਾ ਕਿਸੇ 'ਚ ਦਾਖ ਅੰਦਰ ਪਾਈ ਹੋਊਗੀ ਕਿਸੇ ਦੇ ਉੱਪਰ ਸਜਾਈ ਹੋਊਗੀ ਇਹ ਤਾਂ ਇੱਕ ਪ੍ਰੈਜੈਂਟੇਸ਼ਨ ਹੈ ਕਿ ਵੇਚਣਾ ਤੁਸੀਂ ਕਿਵੇਂ ਹੈਗਾ ਚੀਜ਼ ਨੂੰ ਹੁਣ ਇਹ ਹੈ ਕਿ ਵੀ ਕੋਈ ਵੀ ਬੰਦਾ ਜਿਹੜਾ ਆਸਟ੍ਰੇਲੀਆ ਪੀ ਆਰ ਲਈ ਜੇਕਰ ਅਪਲਾਈ ਕਰਨਾ ਚਾਹੁੰਦਾ ਵਾ ਗ੍ਰੈਜੂਏਟ ਹੈ ਆਇਲ 6 ਬੈਂਡ ਈਚ ਹੈਗੇ ਹੈ ਜਾਂ ਲੈਣ ਦੀ ਕਪੈਸਿਟੀ ਰੱਖਦਾ ਹੈ ਉਹ ਆ ਕੇ ਆਪਣੀ ਡਾਕੂਮੈਂਟਸ ਅਸੈਸ ਕਰਵਾ ਸਕਦਾ ਹੈ ਆਪਣੀ ਐਪਲੀਕੇਸ਼ਨ ਦਿਖਾ ਸਕਦਾ ਹੈ ਅਸੀਂ ਪਹਿਲੇ ਅਸੈਸਮੈਂਟ ਕਰਾਂਗੇ ਉਹਦੇ ਬਾਅਦ 'ਚ ਉਹਨੂੰ ਜਵਾਬ ਦੇਵਾਂਗੇ ਤੇਰਾ ਹੋ ਸਕਦਾ ਜਾਂ ਨਹੀਂ ਹੋ ਸਕਦਾ ਜੇ ਹੋ ਸਕਦਾ ਉਹ ਕੀ ਕੈਟੇਗਰੀ ਦੇ ਵਿੱਚ ਹੋਏਗਾ ਕਿਹੜੀ ਸਬ ਕਲਾਸ ਹੋਏਗੀ ਕੀ ਟੋਟਲ ਤੇਰਾ ਖਰਚਾ ਹੋਊਗਾ ਉਹਦੇ ਬਾਅਦ 'ਚ ਇਹ ਨਹੀਂ ਕਿ ਕਾਉਂਸਲਿੰਗ ਲੈਣਾ ਤਾਂ ਅੱਜ ਹੀ ਹੋਇਆ ਸੋ ਜਿਹੜੇ ਬੰਦੇ ਵੀ ਆਪਣੀ ਪੀ ਆਰ ਦੀ ਅਸੈਸਮੈਂਟ ਕਰਾਉਣਾ ਚਾਹੁੰਦੇ ਨੇ ਈਮੇਲ ਆਈ ਡੀ ਆ ਰਹੀ ਹੈ ਫਲੈਸ਼ ਹੋ ਰਹੀ ਹੈ info@esvisa.com ਇਹਦੇ ਉੱਤੇ ਆਪਣਾ ਸੀ ਵੀ ਯਾਨੀ ਕਿ ਆਪਣਾ ਰਿਜ਼ਿਊਮੇ ਆਪਣੇ ਐਜੂਕੇਸ਼ਨ ਡਾਕੂਮੈਂਟਸ ਅਤੇ ਆਪਣੇ ਐਕਸਪੀਰੀਅੰਸ ਲੈਟਰ ਦੇ ਨਾਲ ਭੇਜ ਦਿਉ ਜੇ ਉਹ ਐਕਸਪੀਰੀਅੰਸ ਲੈਟਰ ਨਹੀਂ ਹੈ ਤਾਂ ਇਕੱਲਾ ਆਪਣਾ ਸੀ ਵੀ ਭੇਜ ਦਿਉ ਸੀ ਵੀ ਦੇ ਬੇਸਿਸ ਦੇ ਉੱਤੇ ਅਸੀਂ ਅਸੈਸਮੈਂਟ ਕਰ ਸਕਦੇ ਹਾਂ ਕਿ ਵੀ ਤੁਹਾਡੀ ਪੀ ਆਰ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ ਜੇ ਹੋ ਸਕਦੀ ਹੈ ਫਿਰ ਕਿੰਨੇ ਟਾਈਮ ਤੱਕ ਤੁਸੀਂ ਅਸੈਸਮੈਂਟ ਕਰ ਦਿੰਦੇ ਹੋ ਜਿਹੜੀ ਹੈਗੀ ਹੈ ਤੁਸੀਂ ਆਪਣੇ ਵੱਲੋਂ ਅਸੈਸਮੈਂਟ ਸਿਰਫ 2 ਦਿਨ ਦਾ ਕੰਮ ਹੈ ਬਹੁਤ ਜ਼ਿਆਦਾ ਟੈਕਨੀਕਲ ਹੈ ਕਿ ਸਾਨੂੰ ਉੱਥੋਂ ਆਸਟ੍ਰੇਲੀਆ ਤੋਂ ਨਾਲ ਰੈਫਰ ਕਰਾਉਣਾ ਹੈ ਤੇ ਵੀ ਉਹਦੇ ਵਿੱਚ 3 ਦਿਨ ਦਾ ਟਾਈਮ ਲੱਗ ਸਕਦਾ ਅਦਰਵਾਈਜ਼ 2 ਦਿਨ ਦੇ ਵਿੱਚ ਬੰਦੇ ਨੂੰ ਅਸੈਸਮੈਂਟ ਯੈਸ ਔਰ ਨੋ ਦਾ ਜਵਾਬ ਮਿਲ ਜਾਏਗਾ ਦੈਨ ਉਹਦੇ ਬਾਅਦ 'ਚ ਉਹਨੂੰ ਹੋਏਗਾ ਕਿ ਹਾਂਜੀ ਜੀ ਹੁਣ ਤੁਹਾਡੀ ਅਪੁਆਇੰਟਮੈਂਟ ਬੁੱਕ ਕਰਦੇ ਹਾਂ ਹੁਣ ਤੁਸੀਂ ਆ ਕੇ ਆਪਣੀ ਇਹ ਆਪਣਾ ਕੇਸ ਸ਼ੁਰੂ ਕਰਾ ਸਕਦੇ ਹੋ ਜਾਂ ਫਰਦਰ ਕੋਈ ਵੀ ਡਿਸਕਸ਼ਨ ਕਰਨੀ ਹੈ ਉਹ ਕਰ ਸਕਦੇ ਹੋ ਕਈ ਵਾਰ ਕੀ ਹੁੰਦਾ ਕਿ ਬੰਦਾ ਦੂਰੋਂ ਆਉਂਦਾ ਬਟ ਉਹਦੀ ਅਸੈਸਮੈਂਟ ਹੋਣੀ ਨਹੀਂ ਹੁੰਦੀ ਕਿਉਂਕਿ ਉਹ ਜਿਹੜੀ ਫੀਲਡ ਦਾ ਬੰਦਾ ਉਹ ਚਾਹੁੰਦਾ ਹੈ ਕਿ ਮੈਂ ਪੀ ਆਰ 'ਤੇ ਜਾਵਾਂ ਬਟ ਪੀ ਆਰ ਹੋ ਨਹੀਂ ਸਕਦੀ ਸੋ ਪੀ ਆਰ 'ਤੇ ਜਦੋਂ ਵੀ ਅਪਲਾਈ ਕਰਨਾ ਆਪਣਾ ਪਹਿਲੇ ਜਿਹੜਾ ਰਿਜ਼ਿਊਮੇ ਹੈ ਆਪਣਾ ਸੀ ਵੀ ਹੈ ਉਹ ਈਮੇਲ ਜ਼ਰੂਰ ਕਰ ਦਿਉ ਈਮੇਲ ਆਏਗਾ ਅਸੀਂ ਨਾਲ ਦੇ ਨਾਲ ਉਹਦੀ ਅਸੈਸਮੈਂਟ ਕਰਕੇ ਵੀਲ ਗੈਟ ਬੈਕ ਟੂ ਯੂ ਜੀ ਗੁਰਿੰਦਰ ਜੀ ਅਗਲਾ ਮਸਲਾ ਇਹ ਹੈ ਕਿ ਆਪਾਂ ਬਹੁਤ ਇੱਕ ਟੈਕਨੀਕਲੀ ਡੀਪਲੀ ਇੱਕ ਸ਼ੋਅ ਕੀਤਾ ਸੀ ਕਿ ਪੰਜਾਬ 'ਚ ਯੂ ਐਸ ਏ ਜਾਣ ਵਾਲਾ ਬਹੁਤ ਵਿਦਿਆਰਥੀ ਆ ਸਹੀ ਗਾਈਡੈਂਸ ਦੀ ਘਾਟ ਹੈ ਸਹੀ ਗਾਈਡੈਂਸ ਨਹੀਂ ਮਿਲ ਪਾ ਰਹੀ ਆ ਸ਼ੋਅ ਤੋਂ ਤੁਸੀਂ ਦੱਸਿਆ ਕਿ ਰਿਸਪੋਂਸ ਵਧੀਆ ਆਇਆ ਸੀ ਜਦੋਂ ਵਿਦਿਆਰਥੀ ਨੇ ਵਿਜ਼ਿਟ ਕੀਤਾ ਤੁਹਾਡੀ ਫੀਡਬੈਕ ਕੀ ਰਹੀ ਹੈ ਮਾਰਕੀਟ ਪ੍ਰਤੀ ਬਹੁਤ ਵਧੀਆ ਫੀਡਬੈਕ ਰਹੀ ਬਟ ਉਹਦੇ ਵਿੱਚ ਕਾਫੀ ਇੱਦਾਂ ਦੀਆਂ ਵੀ ਆਏ ਐਪਲੀਕੈਂਟਸ ਆਏ ਕਿ ਵੀ ਜਿਹਦੇ ਵਿੱਚ ਕਿ ਸਿਰਫ ਜੀ ਯੂ ਐਸ ਏ ਕੋਈ ਰਿਸ਼ਤੇਦਾਰ ਹੈ ਉੱਥੇ ਪਹੁੰਚਣਾ ਉਹ ਕਹਿੰਦਾ ਜੀ ਆ ਜਾ ਇੱਥੇ ਕਾਗਜ਼ ਮੈਂ ਤੇਰੇ ਪੁਆ ਤਾਂ ਇਹ ਵਾਲੇ ਐਪਲੀਕੈਂਟਸ ਕੋਈ ਵੀ ਸਾਡੇ ਕੋਲ ਨਾ ਆਉਣ ਸਾਡੇ ਕੋਲ ਸਿਰਫ ਉਹੀ ਆਵੇ ਕਿ ਜਿਹਨੇ ਵਾਕਈ ਹੀ ਪੜ੍ਹਾਈ ਕਰਨੀ ਹੈ ਜੈਨੂਇਨ ਸਟੂਡੈਂਟ ਹੈ ਕਿਉਂਕਿ ਵੀ ਜਦੋਂ ਯੂ ਐਸ ਏ ਦੀ ਗੱਲ ਆਉਂਦੀ ਹੈ ਯੂ ਐਸ ਏ ਦਾ ਵੀਜ਼ਾ ਇੰਟਰਵਿਊ ਵੀਜ਼ਾ ਅਫਸਰ ਨੇ ਲੈਣੀ ਹੈ ਓਨਲੀ ਮਿਨੀਮਮ ਕੁਆਲੀਫਿਕੇਸ਼ਨ ਯੂਨੀਵਰਸਿਟੀਜ਼ ਦੀ ਮਿਨੀਮਮ ਕੁਆਲੀਫਿਕੇਸ਼ਨ 12ਵੀਂ ਚਾਹੀਦੀ ਹੈ 2 ਸਾਲ ਤੋਂ ਜ਼ਿਆਦਾ ਗੈਪ ਨਾ ਹੋਵੇ ਐਂਡ ਆਇਲਸ ਦੇ ਵਿੱਚ ਬੰਦੇ ਦੇ ਸਾਡੇ ਪੰਜ
ਜਦੋਂ ਅਸੀਂ ਗੱਲ ਕਰਦੇ ਹਾਂ ਕਿ ਵੀ ਯੂ ਐੱਸ ਦੀ ਰਿਫਿਊਜ਼ਲ ਦੀ, ਯੂ ਐੱਸ ਦੀ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਹੈ ਤੁਹਾਡੀ ਆਪਣੀ ਪ੍ਰੈਜੈਂਟੇਸ਼ਨ, ਕਿਉਂਕਿ ਅੰਦਰ ਅੰਬੈਸੀ ਦੇ ਇੰਟਰਵਿਊਜ਼ ਹੋਣੀ ਹੋਣੀ ਇੰਟਰਵਿਊ ਹੋਣੀ ਹੋਣੀ ਹੈ। ਇੰਟਰਵਿਊ ਦੇ ਵਿੱਚ ਸਿਰਫ 2 ਤੋਂ 3 ਮਿੰਟ ਦਾ ਸਮਾਂ ਮਿਲਣਾ, ਜਿਹਦੇ ਵਿੱਚ ਸਾਰਾ ਬੰਦੇ ਦੀ ਪ੍ਰੈਜੈਂਟੇਸ਼ਨ ਤੋਂ ਪਤਾ ਲੱਗ ਜਾਣਾ ਕਿ ਵੀ ਕੀ ਹੈ। ਇਹਦੇ ਵਿੱਚ ਇਹ ਹੁੰਦਾ ਵੀ ਕਿਹੜੀ ਡਾਕੂਮੈਂਟੇਸ਼ਨ ਕੀ ਚਾਹੀਦੀ, ਕਿਹਨੂੰ, ਸਭ ਚੀਜ਼ਾਂ ਸੈਕੰਡਰੀ ਹੈ। ਸਭ ਤੋਂ ਪਹਿਲੇ ਚੀਜ਼ ਆ ਜਾਂਦੀ ਬੰਦੇ ਦੀ ਪ੍ਰੈਜੈਂਟੇਸ਼ਨ। ਇੱਕ ਕੇਸ ਆਇਆ, ਬੰਦੇ ਦਾ 12 ਸਾਲ ਦਾ ਗੈਪ ਹੈ ਇਹ ਆਫਟਰ ਦਾ ਗ੍ਰੈਜੂਏਸ਼ਨ। ਕਹਿੰਦਾ ਜੀ ਤੁਸੀਂ ਟੀ ਵੀ 'ਤੇ ਕਿਹਾ ਸੀ ਗੈਪ ਮਨਜ਼ੂਰ ਹੈ। ਮੈਂ ਕਿਹਾ ਜੀ ਮੈਂ ਕਿਹਾ ਸੀ 12ਵੀਂ ਤੋਂ ਬਾਅਦ 2 ਸਾਲ ਦਾ ਗੈਪ ਮਨਜ਼ੂਰ ਹੈ, ਗ੍ਰੈਜੂਏਸ਼ਨ ਤੋਂ ਬਾਅਦ ਤੁਹਾਡਾ 12 ਸਾਲ ਦਾ, ਦੈਟ ਮੀਨਸ ਯੂ ਆਰ ਨੋਟ ਅ ਜੈਨੂਇਨ ਸਟੂਡੈਂਟ। ਚਲੋ ਭਾਅ ਜੀ ਆਪਾਂ ਤਾਂ ਸਿਰਫ ਜਾਣਾ ਹੀ ਚਾਹੁੰਦੇ ਹਾਂ। ਸੋ ਇਹ ਵਾਲੀ ਚੀਜ਼ ਬਹੁਤ ਦੇਖਣ ਵਾਲੀ ਹੈ ਕਿ ਵੀ ਅੱਜ ਜੇਕਰ ਐਪਲੀਕੈਂਟ ਸਕਸੈਸਫੁਲ ਹੁੰਦੇ ਹੈ ਤਾਂ ਉਹਦੇ ਵਿੱਚ ਇੱਕੋ ਰੀਜ਼ਨ ਹੁੰਦਾ ਕਿ ਵੀ ਉਹ ਟਰੈਕ ਸਮੂਥ ਹੈ। ਜਿਹੜੇ ਐਪਲੀਕੈਂਟਸ ਅਨਸਕਸੈਸਫੁਲ ਹੁੰਦੇ ਆ, ਜਿਹੜੀਆਂ ਐਪਲੀਕੇਸ਼ਨ ਰਿਜੈਕਟ ਹੁੰਦੀਆਂ, ਉਹਦਾ ਰੀਜ਼ਨ ਇਹ ਹੈ ਕਿ ਉਹ ਧੱਕੇ ਦੇ ਨਾਲ ਉਹਦੇ ਵਿੱਚ ਲਗਾਈਆਂ ਗਈਆਂ। ਸੋ ਜਦੋਂ ਅਸੀਂ ਕਹਿੰਦੇ ਨਾ ਅਪਲਾਈ ਕਰਨਾ, ਯਾਰ ਅਪਲਾਈ ਕੋਈ ਵੀ ਬੰਦਾ ਕਰ ਸਕਦਾ, ਇੱਕ 60 ਸਾਲ ਦੀ ਮਾਤਾ ਜੀ ਵੀ ਅਪਲਾਈ ਕਰ ਸਕਦੇ ਆ, ਸਾਡੇ ਬਜ਼ੁਰਗ ਵੀ ਪੜ੍ਹਾਈ ਲਈ ਅਪਲਾਈ ਕਰ ਸਕਦੇ, ਕਿਉਂਕਿ ਆਮ ਤੌਰ 'ਤੇ ਕਹਿੰਦੇ ਆ ਕਿ ਜੀ ਪੜ੍ਹਾਈ ਦੀ ਕੋਈ ਉਮਰ ਨਹੀਂ, ਬਿਲਕੁਲ ਕਰ ਸਕਦੇ ਆ। ਬਟ ਵੀਜ਼ਾ ਵੀ ਤਾਂ ਲੈਣਾ, ਵੀਜ਼ਾ ਲੈਣਾ, ਅਪਲਾਈ ਕਰਨ 'ਤੇ ਥੋੜ੍ਹੀ ਕੋਈ ਜਾਂਦਾ, ਅਪਲਾਈ ਲਈ ਥੋੜ੍ਹੀ ਕੋਈ ਰਿਕੁਆਇਰਮੈਂਟ ਹੈ। ਰਿਕੁਆਇਰਮੈਂਟ ਹੈ ਐਪਲੀਕੇਸ਼ਨ ਰਿਜੈਕਟ ਹੋਣ ਦੀ ਜਾਂ ਐਪਲੀਕੇਸ਼ਨ ਐਕਸੈਪਟ ਹੋਣ ਦੀ। ਸੋ ਆਪਾਂ ਹਮੇਸ਼ਾ ਘਰੋਂ ਨਿਕਲਦੇ ਹਾਂ, ਸਾਡਾ ਕੰਮ ਬਣੇ ਐਕਸੈਪਟ ਹੋਵੇ। ਸੋ ਐਕਸੈਪਟ ਹੋਣ ਲਈ ਜੋ ਗਾਈਡਲਾਈਨਸ ਹੈ ਉਹਨੂੰ ਪਲੀਜ਼ ਫੋਲੋ ਕਰੋ। ਜੇਕਰ ਅਸੀਂ 12ਵੀਂ ਤੋਂ ਬਾਅਦ ਐਪਲੀਕੇਸ਼ਨ ਲੈ ਰਹੇ ਹਾਂ ਤਾਂ ਉਹ ਸਿਰਫ ਉਹਨਾਂ ਦੀ ਲੈ ਰਹੇ ਹਾਂ ਕਿ ਵੀ ਜਿਹੜੇ ਜੈਨੂਇਨ ਪੜ੍ਹਾਈ ਕਰਨਾ ਚਾਹੁੰਦੇ। ਮਨਿੰਦਰ ਜੀ ਜਦੋਂ ਯੂ ਐੱਸ ਏ ਵੱਲ ਅਸੀਂ ਗੱਲ ਕਰਦੇ ਹਾਂ, ਜਿਵੇਂ ਅਸੀਂ ਟ੍ਰੇਡ ਕੋਰਸਾਂ ਦੀ ਨਿਊਜ਼ੀਲੈਂਡ ਵੱਲ ਨੂੰ ਤੁਰ ਪੈਂਦੇ ਹਾਂ, ਬਹੁਤ ਸਾਰੇ ਐਪਲੀਕੇਸ਼ਨਸ ਜਿਹੜੀਆਂ ਵੱਖ ਵੱਖ ਫੀਲਡ ਦੇ ਵਿੱਚ ਜਾਂਦੀਆਂ ਨੇ ਉਹ ਕੈਨੇਡਾ ਵੱਲ ਨੂੰ ਤੁਰ ਪੈਂਦੀਆਂ ਹੈ। ਹੋਸਪਿਟੈਲਿਟੀ ਐਂਡ ਮੈਨੇਜਮੈਂਟ ਜਿਹੜਾ ਵਿਦਆਊਟ ਆਇਲਸ ਵਿਦਿਆਰਥੀ ਉਹ ਸਿੰਗਾਪੁਰ ਨੂੰ ਤੁਰ ਪੈਂਦਾ। ਯੂ ਐੱਸ ਏ ਕੀ ਹੱਬ ਹੈ, ਕਿਸ ਤਰ੍ਹਾਂ ਦੇ ਕੋਰਸਿਸ ਨੇ, ਕਿਹਨਾਂ ਨੂੰ ਜਾਣਾ ਚਾਹੀਦਾ? ਹਰ ਤਰੀਕੇ ਦਾ ਉੱਥੇ ਕੋਰਸਿਸ ਅਵੇਲੇਬਲ ਹੈ। ਜੇ ਮੈਂ ਹੋਸਪਿਟੈਲਿਟੀ ਦੀ ਗੱਲ ਕਰ ਲਾਂ, ਰਿਟੇਲ ਦੀ ਗੱਲ ਕਰ ਲਾਂ, ਕੰਪਿਊਟਿੰਗ ਦੀ ਕਰ ਲਾਂ ਜਾਂ ਦੁਨੀਆ ਦੀ ਕਿਸੇ ਵੀ ਇੰਜੀਨੀਅਰਿੰਗ ਦੀ ਕਰ ਲਾਂ, ਐਂਡ ਸਭ ਤੋਂ ਬੈਸਟ ਆ ਜਾਂਦੀ ਹੈ ਕਿ ਜੇਕਰ ਕਿਸੇ ਨੇ ਐਰੋਸਪੇਸ ਵਗੈਰਾ ਇਹ ਆਪਣਾ ਕੋਰਸਿਸ ਕਰਨੇ ਹੋਣ, ਕੋਈ ਪਾਇਲਟ ਬਣਨ ਦਾ ਸ਼ੌਂਕ ਹੋਵੇ, ਔਰ ਤੋਂ ਵਧੀਆ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਯੂ ਐੱਸ ਤੋਂ ਬੈਟਰ ਕਿਤੇ ਵੀ ਨਹੀਂ ਹੋਏਗੀ। ਜੇ ਮੈਂ ਬਹੁਤ ਹਾਈ ਪ੍ਰੋਫਾਈਲ ਦੀ ਗੱਲ ਕਰ ਰਿਹਾ, ਬਿਜ਼ਨਸ ਕਲਾਸ ਫੈਮਲੀਜ਼ ਦੇ ਬੱਚੇ ਆਮ ਤੌਰ 'ਤੇ ਸੁਣਿਆ ਹੁੰਦਾ, ਫਲਾਣਾ ਬੰਦਾ ਜੀ ਯੂ ਐੱਸ ਤੋਂ MBA ਕਰਕੇ, ਦੇਖੋ ਜੀ ਅੱਜ ਕਿੱਥੇ। ਸੋ ਯੂ ਐੱਸ ਦੀ ਐਜੂਕੇਸ਼ਨ ਦਾ ਕੰਪੈਰੀਜ਼ਨ ਕਿਤੇ ਵੀ ਨਹੀਂ ਹੈ। ਅਫਕੋਰਸ ਨੰਬਰ 1 ਦੇ ਉੱਤੇ ਆਉਂਦੀ ਹੈ, ਚਾਹੇ ਮੈਂ ਉਹ ਇਕਾਨਮੀ ਦੀ ਗੱਲ ਕਰ ਲਾਂ, ਚਾਹੇ ਮੈਂ ਉਹ ਜੋਬਸ ਵੱਲੋਂ ਗੱਲ ਕਰ ਲਾਂ, ਚਾਹੇ ਸੈਟਲਮੈਂਟ ਵੱਲੋਂ ਗੱਲ ਕਰ ਲਾਂ, ਚਾਹੇ ਪੜ੍ਹਾਈ ਦੇ ਪੱਧਰ ਤੋਂ ਗੱਲ ਕਰ ਲਾਂ। ਬਟ ਗੱਲ ਆਉਂਦੀ ਹੈ ਯਾਰ ਵੀਜ਼ਾਸ ਘੱਟ ਲੱਗਦੇ ਆ, ਘੱਟ ਉਹਨਾਂ ਦੇ ਹੀ ਲੱਗਦੇ ਜਿਨ੍ਹਾਂ 'ਚ ਆਪ 'ਚ ਕੋਈ ਕਮੀ ਹੈ। ਜੇਕਰ ਐਪਲੀਕੇਸ਼ਨ ਸੋਹਣੇ ਤਰੀਕੇ ਪ੍ਰੈਜੈਂਟ ਕੀਤੀ ਹੈ, ਪੰਜਾਬ ਤੋਂ ਘੱਟ ਲੱਗਦੇ ਆ, ਕੇਰਲਾ ਦਾ ਕਿੱਡਾ ਵੱਡਾ ਡਾਟਾ, ਉਹਦੇ ਵਿੱਚ ਪੰਜਾਬ ਤੋਂ ਘੱਟ ਲੱਗਦਾ। ਇੱਥੋਂ ਜਿਹੜਾ ਇਹ ਆਪਣਾ ਕਲਾਸ ਹੈ, ਜਿਹੜੇ ਇੱਥੋਂ ਦੇ ਲੋਕ ਹੈ, ਜਿਹੜੇ ਇੱਥੋਂ ਦੇ ਆਪਣਾ ਸਾਡੀ ਯੂਥ ਹੈ, ਉਹ ਸਾਰੀ ਦੀ ਸਾਰੀ ਮੈਂ ਕਲਾਸ ਐਜੂਕੇਸ਼ਨ ਕਲਾਸ ਦੀ ਗੱਲ ਕਰ ਰਿਹਾ ਕਿ ਵੀ ਜਿਹੜੀ ਸਾਰੀ ਦੀ ਸਾਰੀ ਕਾਲਜ ਵੱਲ ਨੂੰ ਭੇਜਦੀ ਹੈ। ਕਾਲਜਿਸ ਨੂੰ ਵੀਜ਼ਾ ਨਹੀਂ ਮਿਲਦੇ ਆ, ਜੇਕਰ 100 ਵੀਜ਼ਾ ਤਾਂ 5 ਸਟੇਟ ਯੂਨੀਵਰਸਿਟੀਜ਼ ਨੂੰ ਵੀਜ਼ਾ ਮਿਲਦਾ। ਸੋ ਕਿਸੇ ਨੇ ਵੀ ਅਪਲਾਈ ਕਰਨਾ ਸਟੇਟ ਯੂਨੀਵਰਸਿਟੀਜ਼ ਦੇ ਵਿੱਚ, ਵਧੀਆ ਪ੍ਰੋਫਾਈਲ ਹੋਣਾ ਚਾਹੀਦਾ, ਉਹ ਅਪਲਾਈ ਜੀ ਸਦ ਕੇ ਕਰ ਸਕਦਾ ਜੀ। ਇਹ ਵੀ ਨਾਲ ਸੀ ਯੂ ਐੱਸ ਏ ਦਾ ਕਿ ਵੀ ਟੂਰਿਸਟ ਦਾ ਐਪਲੀਕੇਸ਼ਨ ਦੀ ਗੱਲ ਕਰੀਏ ਤਾਂ ਕਿਸੇ ਵੀ, ਇਕੱਲਾ ਯੂ ਐੱਸ ਏ ਨਹੀਂ, ਕਿਸੇ ਵੀ ਕੰਟਰੀ ਦੇ ਤੁਸੀਂ ਟੂਰਿਸਟ ਵੀਜ਼ੇ ਦੀ ਗੱਲ ਕਰਦੇ ਆ ਕਿ ਵੀ ਜਦੋਂ ਤੁਸੀਂ ਅਪਲਾਈ ਕਰਨਾ ਹੁੰਦਾ, ਐਂਡ ਉਹਦੇ ਵਿੱਚ ਸਿਰਫ ਵੀਜ਼ਾ ਅਫਸਰ ਕਿਸੇ ਵੀ ਕੰਟਰੀ ਦਾ, ਟੂਰਿਸਟ ਵੀਜ਼ੇ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਵੀ ਟੂਰਿਸਟ ਵੀਜ਼ਾ ਜਦੋਂ ਅਸੀਂ ਅਪਲਾਈ ਕਰਨਾ, ਟੂਰਿਸਟ ਦਾ ਮਤਲਬ ਹੈ ਤੁਸੀਂ ਉੱਥੇ ਘੁੰਮਣ ਫਿਰਨ ਲਈ ਚੱਲੇ ਹੋ। ਉਹ ਘੁੰਮਣ ਫਿਰਨ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਲਈ ਵੀ ਜਾ ਸਕਦੇ ਹੋ, ਮਿਲਣ ਦੇ ਨਾਲ ਘੁੰਮ ਫਿਰ ਸਕਦੇ ਹੋ। ਇਹਦੇ ਨਹੀਂ ਕਿਹਾ ਕਿ ਵੀ ਜੇ 5 ਦਿਨ ਨਹੀਂ ਗਏ, 7 ਦਿਨ ਰਿਸ਼ਤੇਦਾਰ ਨੂੰ ਹੀ ਮਿਲਦੇ ਰਹਿਣਾ, ਬੰਦਾ ਘੁੰਮਦਾ ਵੀ ਹੈ ਆਪਣਾ ਕਿਤੇ ਬਾਹਰ ਗਿਆ। ਸੋ ਟੂਰਿਸਟ ਵੀਜ਼ਾ ਐਪਲੀਕੇਸ਼ਨ, ਜੇਕਰ ਤੁਹਾਡੇ ਬਾਹਰ ਕੋਈ ਰਿਸ਼ਤੇਦਾਰ ਹੈ, ਉਹਨਾਂ ਕੋਲ ਰਾਹਦਾਰੀ ਮੰਗਾਓ ਜਿਹਨੂੰ ਅਸੀਂ ਸਪੋਂਸਰਸ਼ਿਪ ਕਹਿੰਦੇ ਹਾਂ। ਜੇਕਰ ਉਹ ਨਹੀਂ ਹੈ, ਤੁਸੀਂ ਵੈਸੇ ਵੀ ਘੁੰਮਣ ਫਿਰ ਆਪਣੇ ਹੋਟਲ ਸਕਦੇ ਹੋ, ਆਪਣੀ ਫੈਮਿਲੀ ਦੇ ਨਾਲ ਘੁੰਮਣ ਲਈ ਜਾ ਸਕਦੇ। ਹੁਣ ਉਹ 3-4 ਚੀਜ਼ਾਂ ਜਿਹੜੀਆਂ ਦੇਖਣੀਆਂ ਹੁੰਦੀਆਂ ਕਿ ਵੀ ਬੰਦੇ ਦੀ ਇੱਥੇ ਕਮਾਈ ਕੀ ਹੈ, ਉਹ ਕਮਾਈ ਉਹਦੇ ਖਾਤੇ ਦੇ ਵਿੱਚ ਆ ਰਹੀ ਹੈ ਜਾਂ ਨਹੀਂ ਆ ਰਹੀ ਹੈ, ਕਿ ਜੋ ਉਹ ਬੋਲ ਰਿਹਾ ਉਹ ਸੱਚਾਈ ਹੈ ਕਿ ਨਹੀਂ ਹੈ, ਉਸ ਕਮਾਈ ਤੋਂ ਉਹਨੇ ਅੱਜ ਤੱਕ ਕੀ ਕੀ ਬਣਾਇਆ, ਕੀ ਪ੍ਰੋਪਰਟੀ ਹੈ, ਉਹਦੀ ਕੀ ਵੈਲਿਊਏਸ਼ਨ ਹੈ, ਉਹਦੀ ਇੰਡੀਆ ਦੇ ਨਾਲ ਆਪਣੀ ਕਮਿਟਮੈਂਟਸ ਕੀ ਹੈ ਕਿ ਉਹ ਵਾਪਸ ਆਏਗਾ, ਆਪਣਾ ਟੂਰਿਸਟ ਦਾ ਜੋ ਕਰਨ ਲਈ ਚੱਲਿਆ, ਜੋ ਕਮਿਟਮੈਂਟ ਦੇ ਕੇ ਚੱਲ ਰਿਹਾ ਉਹ ਕਰਕੇ ਵਾਪਸ ਆਏਗਾ ਜਾਂ ਝੂਠ ਬੋਲ ਰਿਹਾ। ਉਹਦੇ ਬਾਅਦ 'ਚ ਉਹਦਾ ਬਿਜ਼ਨਸ ਕੀ ਹੈ ਜਾਂ ਉਹਦਾ ਨੌਕਰੀ ਕੀ ਹੈ, ਉਹ 7 ਦਿਨ ਲਈ ਕਹਿ ਰਿਹਾ ਅਤੇ ਉਹ ਛੁੱਟੀ ਕੋਈ ਉਹਨੇ ਕੰਮ ਤੋਂ ਲਿੱਤੀ ਹੈ, ਜਾਂ ਜੇ ਬਿਜ਼ਨਸ ਕਰ ਰਿਹਾ ਤਾਂ ਵਾਕਈ 7 ਦਿਨ 'ਚ ਆਏਗਾ, ਕਿਉਂਕਿ ਉਹਦੇ ਬਿਨਾਂ ਬਿਜ਼ਨਸ ਦਾ ਗੁਜ਼ਾਰਾ ਨਹੀਂ। ਅਤੇ ਉਹਦੀ ਬੈਂਕ ਬੈਲੈਂਸ ਕੀ ਹੈ, ਉਹਦੀ ਸੇਵਿੰਗ ਕੀ ਹੈ, ਕਿ ਕਮਾਈ ਹੈ, ਕਮਾਈ ਤੋਂ ਬਾਅਦ ਖਰਚੇ ਵੀ ਤੇ ਹੈ, ਘਰ ਵੀ ਚਲਾਉਣਾ, ਉਹਦਾ ਖਰਚਾ ਕੀ ਹੈ, ਖਰਚੇ ਤੋਂ ਬਾਅਦ ਕੀ ਸੇਵਿੰਗ ਹੈ। ਇਹ ਜਿਹੜਾ ਟ੍ਰਿਪ ਬੰਦਾ ਪਲਾਨ ਕਰ ਰਿਹਾ, ਉਹ ਟ੍ਰਿਪ ਦੇ ਵਿੱਚ ਉਹਨੂੰ ਕਿੰਨਾ, ਉਹ ਟ੍ਰਿਪ ਦੇ ਵਿੱਚ ਉਹਦਾ ਖਰਚਾ ਕਿੰਨਾ ਆਊਗਾ, ਉਸ ਖਰਚੇ
ਕਿ ਉਹਦਾ ਕੋਈ ਇੱਦਾਂ ਦਾ ਖਰਚਾ ਤਾਂ ਨਹੀਂ ਆਊਗਾ ਕਿ ਪੂਰੇ ਸਾਲ ਦੀ ਉਹਦੀ ਇਨਕਮ ਇੱਕ ਬਣੇ ਅਤੇ ਉਹਦਾ ਇਹ 7 ਦਿਨ ਦਾ ਟ੍ਰਿਪ ਇੱਕ ਬਣੇ। ਉਸ ਐਪਲੀਕੇਸ਼ਨ ਵੀ ਐਪਲੀਕੇਸ਼ਨ ਉਸ ਐਪਲੀਕੈਂਟ ਦੀ ਐਪਲੀਕੇਸ਼ਨ ਮੈਂ ਰਿਜੈਕਟ ਹੁੰਦੇ ਦੇਖੀ ਹੈ ਔਰ ਉਹਦੇ ਬਾਅਦ 'ਚ ਉਹਨੂੰ ਫਿਰ ਅਸੀਂ ਅਪੀਲ ਵਾਲੇ ਬਣੇ ਜੀ, ਰਿਵਿਊ ਵਾਲੇ ਬਣੇ, ਉਹ ਚੱਲਦੇ ਰਹੋ, ਗਦੀ ਗੇਟ ਚੱਲਦੇ ਹੀ ਰਹਿੰਦੇ। ਬਟ ਕਿਸੇ ਵੇਲੇ ਇਹ ਹੁੰਦਾ ਕਿ ਜੈਨੂਇਨ ਐਪਲੀਕੈਂਟ ਹੈ ਬਟ ਉਹਨੂੰ ਪ੍ਰੈਜੈਂਟੇਸ਼ਨ 'ਚ ਉਹਦੀ ਪ੍ਰੋਬਲਮ ਆਈ, ਉਸ ਕੇਸ ਦੇ ਵਿੱਚ ਅਪੀਲ ਜਾਂ ਰਿਵਿਊ ਦਾ ਫਾਇਦਾ ਮਿਲਦਾ। ਅੱਛਾ ਗੁਰਿੰਦਰ, ਜਿਵੇਂ ਆਪਾਂ ਗੱਲ ਕੀਤੀ ਕਿ ਉਹ ਲੋਬੀ ਜਿਹੜੀ ਕਿ ਹਾਈ ਪ੍ਰੋਫਾਈਲਸ ਯੂ ਐਸ ਏ ਜਾਣਾ ਚਾਹੁੰਦੀ ਹੈ, ਇੱਕ ਉਹ ਲੋਬੀ ਵਿਚਾਰੀ ਜਿਹਨਾਂ ਦਾ ਕਿਤੇ ਵੀਜ਼ਾ ਨਹੀਂ ਲੱਗਦਾ, ਤਮੰਨਾ ਹੈ ਆਪਣੇ ਆਪ 'ਚ ਪ੍ਰੋਫਾਈਲ ਹਾਈ ਆ ਉਹ ਆਪਣੇ ਆਪ 'ਚ ਪਰਸਨਲੀ, ਅੰਬੈਸੀ ਦੀ ਨਿਗਾਹ 'ਚ ਉਹ ਇੱਕ ਕਮਜ਼ੋਰ ਪ੍ਰੋਫਾਈਲ ਹੈ ਕਿਉਂਕਿ ਉਹਨੂੰ ਗੈਪ ਹੋ ਗਿਆ ਕਿਸੇ ਵੀ ਕਾਰਨਵਸ਼ ਹੋ ਸਕਦਾ, ਬਟ ਉਹ 'ਚ ਇੱਕ ਜਨੂਨ ਜੋਸ਼ ਹੈ ਸਟੱਡੀ ਕਰਨ ਦਾ, ਉਹ ਆਪਣਾ ਇਰਾਦਾ ਕਰਦਾ ਸਿੰਗਾਪੁਰ ਵੱਲ। ਸਿੰਗਾਪੁਰ 'ਤੇ ਆਪਾਂ ਇੱਕ ਸ਼ੋਅ ਡੈਡੀਕੇਟਡ ਕੀਤਾ ਸੀ ਕਿ ਕਿਵੇਂ ਓ ਜੀ ਟੀ ਦੇ ਵਿੱਚ ਠੱਗੀਜ਼ ਹੁੰਦੀਆਂ ਨੇ, ਕਿਵੇਂ ਕਿਵੇਂ ਬਹੁਤ ਵੱਡੇ ਪੱਧਰ 'ਤੇ, ਕਿ ਅੱਜ ਜਦੋਂ ਤੁਹਾਡੇ ਕੋਲ ਵਿਦਿਆਰਥੀ ਆਉਂਦਾ ਐਜੂਟੈਸਟਡ ਪੁਆਇੰਟ ਨੇ ਜਿਹੜੇ ਜਾਂ ਓ ਜੀ ਟੀ ਦੇ ਜਿਹੜੇ ਪੁਆਇੰਟਸ ਨੇ, ਇਹਨਾਂ ਵੱਲ ਕੁਛ ਅਵੇਅਰ ਹੋਇਆ ਹੈ ਕਿ ਅੱਜ ਵੀ ਇੱਕ ਵਿਦਿਆਰਥੀ ਨੂੰ 2 ਲੱਖ ਦਾ ਪੈਕੇਜ ਮਿਲ ਰਿਹਾ, ਇੱਕ ਨੂੰ 3 ਦਾ ਮਿਲਦਾ, ਇੱਕ ਨੂੰ 4 ਦਾ ਮਿਲਦਾ, ਕਿ ਅੱਜ ਵੀ 2 ਵਾਲਾ ਅਤੇ 3 ਵਾਲਾ ਕਾਮਯਾਬ ਹੈ ਪੰਜਾਬ 'ਚ? ਉਹ ਖਤਮ ਹੋ ਗਏ ਮੇਰਾ ਖਿਆਲ ਹੈ ਕਿ ਵੀ ਹੁਣ ਜਿਹੜਾ ਵਾ ਕਿ ਵੀ ਉਹ ਸਹੀ ਰਸਤੇ ਦੇ ਉੱਤੇ ਚੱਲ ਪਿਆ। ਆਫ ਦਾ ਰਿਕਾਰਡ ਗੱਲ ਹੋ ਰਹੀ ਸੀ, ਮੈਨੂੰ 1-2 ਬੰਦਿਆਂ ਦੇ ਫੋਨ ਵੀ ਆਏ, ਕਹਿੰਦਾ ਭਾਈ ਸਾਹਿਬ ਇੰਨਾ ਸੱਚ ਬੋਲੋਗੇ ਤਾਂ ਅਸੀਂ ਕਿੱਥੇ ਜਾਵਾਂਗੇ? ਤਾਂ ਮੈਂ ਕਿਹਾ ਜੀ ਮੈਂ ਪਾਤਰ ਸਾਹਿਬ ਨੂੰ ਜ਼ਰੂਰ ਯਾਦ ਕਰਦਾ ਹੁੰਦਾ ਕਦੇ ਨਾ ਕਦੇ, ਉਹਨਾਂ ਨੇ ਜ਼ਰੂਰ ਲਿਖਿਆ ਕਿ ਇੱਕ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, 4 ਬੰਦੇ ਛੱਡ ਲੈ ਅਰਥੀ ਨੂੰ ਮੋਢਾ ਦੇਣ ਲਈ। ਸੋ ਪਾਤਰ ਸਾਹਿਬ ਕਹਿੰਦੇ ਨੇ ਕਿ ਸੱਚ ਬੋਲਣ ਦੇ ਨਾਲ ਦੁਨੀਆ ਦੂਰ ਹੁੰਦੀ ਹੈ, ਪਰ ਇਸ ਮੰਚ ਤੋਂ ਜੇ ਸੱਚ ਬੋਲਾਂਗੇ ਸ਼ਾਇਦ ਬਹੁਤ ਸਾਰੇ ਲੋਕਾਂ ਦਾ ਦੁਨੀਆ ਨੇੜੇ ਹੋਈ ਹੈ ਜੀ, ਬਹੁਤ ਜ਼ਿਆਦਾ ਨੇੜੇ ਹੋਈ ਹੈ। ਸੋ ਜਿੱਥੇ ਗੱਲ ਹੁੰਦੀ ਹੈ ਉਹ 4 ਮੋਢਿਆਂ ਦੀ, ਮੇਰਾ ਖਿਆਲ ਹੈ ਲੱਖਾਂ ਦੇ ਵਿੱਚ ਮੋਢੇ ਪਏ, ਸੋ ਇੱਦਾਂ ਦੀ ਕੋਈ ਵੀ ਗੱਲ ਨਹੀਂ ਗੀ। ਸੋ ਇਹ ਉਹ ਗੱਲ ਕਰ ਰਹੇ ਸੀ ਕਿ ਜਿਹੜੇ ਸਿੰਗਾਪੁਰ ਦੇ ਉਹਨਾਂ ਨੇ ਜਿਹੜਾ ਕਾਲ ਆਇਆ, ਮੈਂ ਠੀਕ ਹੈ ਜੀ ਕੋਈ ਗੱਲ ਨਹੀਂ ਗੀ ਇਹ ਹੁਣ, ਕਹਿੰਦੇ ਨਹੀਂ ਯਾਰ ਇਹ ਹੁਣ ਉਹ ਵਾਲਾ ਸਿਸਟਮ ਬੰਦ ਹੋ ਗਿਆ। ਮੈਂ ਕਿਹਾ ਚਲੋ ਠੀਕ ਹੈ ਜੀ, ਕਹਿੰਦੇ ਯਾਰ ਗਾਂਹ ਤੋਂ ਤੇਰੇ ਨਾਲ ਗੱਲ ਹੀ ਨਹੀਂ ਡਿਸਕਸ ਕਰਨੀ ਕਿ ਕੀ ਕਰਕੇ ਕਰੀਦਾ ਕਿ ਤੂੰ ਉੱਥੇ ਜਾ ਕੇ ਟੀਵੀ 'ਤੇ ਬੋਲ ਦੇਣਾ। ਮੈਂ ਠੀਕ ਹੈ ਜੀ ਉਹ ਵੀ ਮਰਜ਼ੀ ਹੈ। ਮੈਂ ਕਿਹਾ ਜੀ ਉਹ ਵਾਲੀ ਜਿਹੜੀ ਚੀਜ਼ ਕਿ ਵੀ ਇੱਕ ਸਟੂਡੈਂਟ ਉੱਥੇ ਜਾ ਰਿਹਾ ਕਮਾਈ ਕਰ ਰਿਹਾ, ਮਸਾਂ ਮਸਾਂ ਉਹਨੇ 6 ਮਹੀਨੇ ਬੀਤੇ ਪੜ੍ਹਾਈ ਦੇ, 6 ਮਹੀਨੇ ਤੋਂ ਬਾਅਦ ਉਹਨੇ ਕੰਮ ਕਰਨਾ ਸ਼ੁਰੂ ਕੀਤਾ, ਤੁਸੀਂ ਉਹਦੀ ਕਮਾਈ ਦੇ ਵਿੱਚੋਂ ਹਿੱਸਾ ਲੈ ਰਹੇ ਹੋ, ਕਾਲਜ ਦੇ ਵਿੱਚੋਂ ਕਰ ਰਹੇ, ਇੱਥੇ ਮੰਗ ਕੇ ਪੈਸੇ ਲੈ ਲਓ ਯਾਰ ਕਿ ਮੇਰਾ 20,000 ਰੁਪਏ 'ਚ ਨਹੀਂ ਗੁਜ਼ਾਰਾ ਹੁੰਦਾ, ਮੈਂ ਤੈਨੂੰ 50,000 ਰੁਪਇਆ ਕਮਾਉਣਾ। ਮੈਂ ਕਿਹਾ ਬੱਚਾ ਜਿੱਥੇ 3 ਲੱਖ ਰੁਪਇਆ ਲਾ ਰਿਹਾ ਜਾਂ 2 ਲੱਖ ਲਾ ਰਿਹਾ, ਤੈਨੂੰ 50,000 ਦੇ ਕੇ ਜਾਊਗਾ, ਬਟ ਘੱਟੋ ਘੱਟ ਉੱਥੇ ਜਾ ਕੇ ਤੈਨੂੰ ਚੈਨ ਮਿਲੇ, ਕਿਉਂਕਿ ਗੱਲ ਫਿਰ ਉੱਥੇ ਆ ਜਾਂਦੀ ਘੁੰਮ ਕੇ, ਇੱਥੋਂ ਪਤਾ ਨਹੀਂ ਕਿਹਦੀ ਪਰੇਸ਼ਾਨੀ 'ਚੋਂ ਜਾ ਰਹੇ ਹਾਂ, ਉੱਥੇ ਜਾ ਕੇ ਫਿਰ ਜੇ ਪਰੇਸ਼ਾਨੀ ਹੋਈ ਤਾਂ ਇੱਥੇ ਰਹੇ ਜ਼ਿਆਦਾ ਵਧੀਆ ਨਹੀਂ ਗਾ, ਰਾਦਰ ਦੈਨ ਕਿ ਉੱਥੇ ਜਾ ਕੇ ਫਿਰ ਪਰੇਸ਼ਾਨੀਆਂ ਦੇਖਣੀਆਂ। ਉਹ ਸਿਰਫ ਪਲੈਨਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਾਂ ਫਿਰ ਕਿਸੇ ਵੇਲੇ ਪਲੈਨਿੰਗ ਵੀ ਠੀਕ ਹੈ, ਸਾਡੀਆਂ ਆਸਾਂ ਬਹੁਤ ਵੱਡੀਆਂ ਹੋ ਜਾਂਦੀਆਂ। ਅਸੀਂ ਆਸ ਦੀ ਗੱਲ ਕਰਦੇ ਹਾਂ, ਸਾਡੀਆਂ ਆਸਾਂ ਬਹੁਤ ਵੱਡੀਆਂ, ਅਸੀਂ ਬਹੁਤ ਵੱਡੇ ਵੱਡੇ ਸੁਪਨੇ ਲੈ ਕੇ ਬਾਹਰ ਦੇ ਦੇਸ਼ਾਂ 'ਚ ਜਾਂਦੇ ਹਾਂ। ਸੋ ਉਹ ਸਬਜ ਬਾਗ ਨਾ ਵੇਖ ਕੇ ਕੋਈ ਵੀ ਬੰਦਾ ਜਾਓ, ਇੱਕ ਚੀਜ਼ ਕਿਸੇ ਵੀ ਕੰਟਰੀ ਜਾਓ, ਇੱਕ ਚੀਜ਼ ਦਿਮਾਗ 'ਚ ਪਾ ਲਓ ਕਿ ਐਕਚੁਅਲ ਸਟਰਗਲ, ਐਕਚੁਅਲ ਤਪੱਸਿਆ ਹੁਣ ਸ਼ੁਰੂ ਹੋਣੀ ਹੈ। ਅੱਜ ਤੱਕ ਬੇਬੇ ਦੇ ਅੱਧੀਆਂ ਪੱਕੀਆਂ ਰੋਟੀਆਂ ਜਾਂ ਬਾਪੂ ਦੇ ਰੋਹ ਪਾ ਕੇ ਮੋਟਰਸਾਈਕਲ ਜ਼ਰੂਰ ਖਰੀਦਿਆ ਜਾਂਦਾ, ਜਾਂ ਮੂੰਹ ਸਜਾ ਲਿਆ ਜੀ ਆਹ ਨਹੀਂ ਕਰੂੰਗਾ, ਮੈਨੂੰ ਆਹ ਲੈ ਕੇ ਦਿਓ, ਮਾਂ ਪਿਓ ਮਜਬੂਰ ਹੋ ਕੇ ਲੈ ਕੇ ਦਿੰਦੇ। ਬਾਹਰ ਉਹ ਵਾਲੀ ਆ ਇੰਨਾ ਕੋਈ ਨਹੀਂ ਮੰਨਦਾ, ਜਿਸ ਕਰਕੇ ਚੀਕਾਂ ਵੱਜਦੀਆਂ ਕਿ ਯਾਰ ਇਹ ਬਣ ਕੀ ਗਿਆ ਸਾਡੇ ਨਾਲ, ਮਿਹਨਤ ਕਰਨੀ ਪੈਂਦੀ ਹੈ, ਪੜ੍ਹਾਈ ਵੀ ਕਰਨੀ ਪੈਂਦੀ ਹੈ, ਐਂਡ ਆਪਣਾ ਕਿਰਾਇਆ ਦੇਣ ਵਾਸਤੇ ਦਿਨ ਰਾਤ ਕੰਮ ਵੀ ਕਰਨਾ ਪੈਂਦਾ ਵਾ। ਸੋ ਇਸ ਕਰਕੇ ਬਾਹਰ ਉਹੀ ਬੰਦਾ ਜਾਵੇ ਕਿ ਜਿਹੜਾ ਹੱਥੀਂ ਕੰਮ ਕਰਨਾ ਜਾਂਦਾ ਔਰ ਉਹਨੂੰ ਕੋਈ ਕੰਮ ਕਰਨ ਤੋਂ ਸ਼ਰਮ ਨਹੀਂ ਗੀ। ਸੋ ਉਹ ਵਾਲੇ ਬੰਦੇ ਨੂੰ ਉੱਥੇ ਕਾਮਯਾਬੀ ਮਿਲਦੀ ਹੈ। ਜਿਹੜੇ ਬੰਦੇ ਦੇ ਨਖਰੇ ਹੀ ਬਥੇਰੇ ਹੈ ਕਿ ਜੀ ਉਹ ਪਤਾ ਜੀ ਕੋਈ ਨਹੀਂ, ਬਾਪੂ ਬੈਠਾ, ਬਾਪੂ ਨੇ ਇਨ ਮੰਨ ਲੈਣੀ, ਜਾਂ ਆਪਣੇ ਮਾਂ ਬਾਪ ਦਾ ਬਹੁਤ ਹੀ ਲਾਡਲਾ, ਹਰ ਕੋਈ ਹੁੰਦਾ, ਬਹੁਤ ਜ਼ਿਆਦਾ ਵੀ ਲਾਡਲੇ ਹੁੰਦੇ ਆ ਕਈ ਵਾਰ ਇਹ ਜਿਹੜੇ, ਮਾਫੀ ਚਾਹੁੰਦਾ ਕਿ ਆਮ ਤੌਰ 'ਤੇ ਅਸੀਂ ਦੇਖਦੇ ਕਿ ਘਰ ਜਿਹੜੇ ਛੋਟੇ ਹੁੰਦੇ ਨਾ ਉਹ ਜ਼ਿਆਦਾ ਲਾਡਲੇ ਹੁੰਦੇ। ਸੋ ਜਿਹੜਾ ਛੋਟਾ ਓਵਰ ਪ੍ਰੋਟੈਕਸ਼ਨ, ਹਾਂ ਕਿ ਉਹ ਜ਼ਿਆਦਾ ਲਾਡਲੇ ਜਿਹੜੇ ਹੁੰਦੇ ਆ ਉਹ ਸਬਜ ਬਾਗ ਵੇਖ ਕੇ ਨਾ ਜਾਓ। ਮੇਰਾ ਮੁੱਦਾ ਇਹ ਸੀ, ਪ੍ਰੈਕਟੀਕਲ ਹੋ ਕੇ ਜਾਓ ਕਿ ਯਾਰ ਮੈਨੂੰ ਆਹ ਮੇਰੇ ਡੂਜ਼ ਆ, ਆਹ ਡੋਨਟਸ ਆ, ਮੈਨੂੰ ਆਹ ਕਰਨਾ ਪੈਣਾ ਔਰ ਆਹ ਨਹੀਂ ਕਰਨਾ। ਗੁਰਿੰਦਰ ਜੀ ਸਮੇਂ ਦੀ ਘੱਟ 2 ਪ੍ਰੋਫਾਈਲਸ ਆਈਆਂ ਨੇ ਬਹੁਤ, ਜਿਹੜੀ ਤੁਸੀਂ ਗੱਲ ਕੀਤੀ ਇਹਦੇ ਨਾਲ ਮੈਂ ਵੀ ਕਾਫੀ ਸਹਿਮਤ ਹਾਂ। ਜਦੋਂ ਮੈਂ ਨਿਊਜ਼ੀਲੈਂਡ ਗਿਆ ਸੀ, ਰੋਕਣਾ ਚਾਹੂੰਗਾ ਮੈਂ ਖਾਸ ਕਰਕੇ ਉਸ ਬੱਚੀ ਦਾ, ਹੱਥ ਜੋੜ ਕੇ ਪੂਰੀ ਟੀਮ ਵੱਲੋਂ ਦੇਸ਼ ਪ੍ਰਦੇਸ਼ ਦੀ ਇਹ ਧੰਨਵਾਦ ਕਰਨਾ ਚਾਹੁੰਦਾ। ਰਣਵੀਰ ਜੀ ਲੁਧਿਆਣਾ ਆਫਿਸ ਦੇ ਵਿੱਚ ਇੱਕ ਕੁੜੀ ਆਈ, ਮੈਂ ਕਲਾਇੰਟਸ ਦੇ ਨਾਲ ਸੀ, ਉਹਨਾਂ ਨੂੰ ਜਲਦੀ ਸੀ, ਨਹੀਂ ਸੋਰੀ ਮੈਂ ਲੇਟ ਪਹੁੰਚਿਆ ਸੀ। ਉਹ ਉੱਥੇ ਅੱਜ ਤੱਕ ਦੇ ਸਾਡੇ ਜਿੰਨੇ ਸ਼ੋਅਜ਼ ਹੈ, ਜਿੰਨੇ ਵੀ ਸ਼ੋਅ ਅਸੀਂ ਅੱਜ ਤੱਕ ਕੀਤੇ ਆ, ਉਸ ਕੁੜੀ ਨੇ ਇੱਕ ਇੱਕ ਵਰਡ ਲਿਖ ਕੇ ਇਹ ਸ਼ੋਅ, 10ਵੀਂ ਦੇ ਵਿੱਚ ਕੁੜੀ ਪੜ੍ਹਦੀ ਹੈ, ਕੋਈ ਉਹਨੇ ਬਾਹਰ ਨਹੀਂ ਜਾਣਾ, ਕੁਛ ਨਹੀਂ ਕਰਨਾ, ਸਿਰਫ ਉਹਨੇ ਕਿਹਾ ਕਿ ਜੀ ਜਿਹੜੀ ਗਾਈਡੈਂਸ ਤੁਸੀਂ ਦਿੱਤੀ ਹੈ, ਮਤਲਬ ਅੱਜ ਮੈਨੂੰ ਸਾਰੀ ਇਮੀਗ੍ਰੇਸ਼ਨ ਦਾ ਪਤਾ, ਮੈਨੂੰ ਕੋਈ ਪੁੱਛਦਾ ਤਾਂ ਉਹਨੂੰ ਮੈਂ ਜਵਾਬ ਦਿੰਦੀ ਹਾਂ ਕਿ ਇਹ ਨਹੀਂ ਆਹ ਕਰਨਾ ਚਾਹੀਦਾ। ਸੋ ਉਸ ਬੱਚੀ ਨੂੰ ਹੱਥ ਜੋੜ ਕੇ ਤਹਿ ਦਿਲੋਂ ਸਲਾਮ, ਥੈਂਕ ਯੂ ਵੈਰੀ ਮੱਚ ਕਿ ਵੀ ਇੰਨਾ ਤੁਸੀਂ ਪਿਆਰ ਦਿੱਤਾ, ਕਿ ਵੀ ਬਾਹਰ ਜਾਣ ਦਾ ਨਹੀਂ
ਇੱਕ ਇੱਕ ਵਰਡ ਲਿਖਿਆ ਕਿਹੜੇ ਦਿਨ ਕਿਹੜਾ ਸ਼ੋਅ ਕੀਤਾ ਸੀ ਉਹ ਚ ਕੀ ਬੋਲਿਆ ਸੀ ਉਹ ਲਿਖਿਆ ਆ ਸੋ ਉਸ ਲੜਕੀ ਨੂੰ ਮੇਰੇ ਵੱਲੋਂ ਵੀ ਸਲੂਟ ਤੇ ਉਹਦੇ ਪੈਰਾਂ ਦੇ ਵਿੱਚ ਪ੍ਰਣਾਮ ਹੈ ਕਿਉਂਕਿ ਸਾਡੀ ਫੀਡਬੈਕ ਉਦੋਂ ਹੀ ਬਣਦੀ ਹੈ ਜਦੋਂ ਤੁਸੀਂ ਬਿਨਾ ਲੋਭ ਲਾਲਚ ਦੇ ਸ਼ੋਅ ਦੇਖਦੇ ਹੋ ਤੇ ਫੀਡਬੈਕ ਦਿੰਦੇ ਹੋ ਜਾਣ ਵਾਲਿਆਂ ਨੂੰ ਦੇਖਣਾ ਹੀ ਦੇਖਣਾ ਬਿਲਕੁਲ ਜਿੰਨੇ ਬਾਹਰ ਜਾਣਾ ਉਹਨੇ ਤੇ ਲਾਹਾ ਲੈਣਾ ਕਈਆਂ ਨੇ ਜਿਨ੍ਹਾਂ ਨੇ ਬਾਹਰ ਨਹੀਂ ਜਾਣਾ ਉਹਨਾਂ ਨੂੰ ਵੀ ਜੇਕਰ ਅਸੀਂ ਬਣ ਕੇ ਰੱਖਦੇ ਆ ਸ਼ੋਅ ਦੇ ਨਾਲ ਕਿ ਉਹਨਾਂ ਦੀ ਹੀ ਫੀਡਬੈਕ ਹੈ ਇਹ ਉਹਨਾਂ ਦੀ ਪੋਜ਼ਿਟਿਵ એનર્ਜੀ ਹੈ ਜਿਹਦੀ ਸਾਡੇ ਚਾਂਦੀ ਹੈ ਔਰ ਉਹ ਫੇਰ ਟਰੈਵਲ ਦੁਬਾਰਾ ਕਰਦੀ ਹੈ ਪ੍ਰੋਫਾਈਲ ਵਾਲਾ ਨੇ ਉਸ ਤੋਂ ਪਹਿਲਾਂ ਜਿਹੜੀ ਮੈਂ ਗੱਲ ਕਰਨ ਲੱਗਾ ਸੀ ਨਿਊਜ਼ੀਲੈਂਡ ਇੱਕ ਵਿਦਿਆਰਥੀ ਮਿਲਿਆ ਗੁਰਿੰਦਰ ਜੀ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਮਾਂ ਦੀ ਪੱਕੀ ਰੋਟੀ ਜਾਂ ਪਿਓ ਤੋਂ ਮੋਟਰਸਾਈਕਲ ਲੈ ਲੈਣਾ ਰੁੱਸ ਕੇ ਉਹ ਕਹਿੰਦਾ ਮੈਂ ਬੱਸ ਦੇ ਵਿੱਚ ਟਰੈਵਲ ਕਰਦਾ ਹੁੰਦਾ ਸੀਗਾ ਅਕਸਰ ਪੰਜਾਬ ਦੇ ਵਿੱਚ PRTC ਬੱਸਾਂ ਦੇ ਵਿੱਚ ਠੀਕ ਠਾਕ ਘਰੋਂ ਸੀ ਅਤੇ ਇੱਕ ਚੀਜ਼ ਲਿਖੀ ਹੁੰਦੀ ਸੀ ਕਿ ਵਰਕ ਇਜ਼ ਵਰਸ਼ਿਪ ਕੰਮ ਹੀ ਪੂਜਾ ਹੈਗੀ ਮੈਨੂੰ ਕਹਿੰਦਾ ਉਹ 2-3 ਸਾਲ ਕਹਾਣੀ ਸਮਝ ਨਹੀਂ ਆਈ ਕਹਿੰਦਾ ਨਿਊਜ਼ੀਲੈਂਡ ਉਤਰਨ ਤੋਂ 2 ਮਹੀਨੇ ਬਾਅਦ ਕਹਾਣੀ ਸਮਝ ਆ ਗਈ ਸੀ ਸੋ ਜਦੋਂ ਅਸੀਂ ਘਰ ਛੱਡਦੇ ਹਾਂ ਨਾ ਤੇ ਫਿਰ ਕੰਮ ਹੀ ਪੂਜਾ ਹੁੰਦੀ ਹੈ ਬਿਲਕੁਲ ਉਦੋਂ ਅਸੀਂ ਕਾਮਯਾਬ ਹੁੰਦੇ ਹਾਂ ਉਦੋਂ ਜਿਹੜਾ ਬੰਦਾ ਉਸ ਸ਼ਿਕਵੇ ਗਿਲੇ ਸਭ ਭੁੱਲ ਜਾਂਦਾ ਹੈ ਪੂਜਦਾ ਹੈ ਉਹੀ ਬੰਦਾ ਤਰੱਕੀ ਕਰਦਾ ਹੈ ਜਿਹੜਾ ਕੰਮ ਦੇ ਨਾਲ ਮਜ਼ਾਕ ਕਰਦਾ ਉਹਦਾ ਹਾਲ ਫਿਰ ਸਾਰਿਆਂ ਨੂੰ ਪਤਾ ਕੀ ਆਰਟਸ ਦਾ ਇੱਕ ਵਿਦਿਆਰਥੀ ਹੈ ਉਹਨਾਂ ਨੇ ਬਹੁਤ ਅੱਛੀ ਪ੍ਰੋਫਾਈਲ ਭੇਜੀ ਅੱਛੀ ਤੋਂ ਭਾਵ ਇਹ ਨਹੀਂ ਹੈ ਕਿ ਮੈਨੂੰ ਪ੍ਰੋਫਾਈਲ ਨੂੰ ਬਹੁਤ ਹਾਈ ਪ੍ਰੋਫਾਈਲ ਮੰਨ ਰਿਹਾ ਪਰ ਉਹਨਾਂ ਨੇ ਇੱਕ ਐਡਾ ਮਸਲਾ ਉਠਾਇਆ ਜਿਹੜਾ ਪੰਜਾਬ ਦੇ ਲੱਖਾਂ ਵਿਦਿਆਰਥੀਆਂ ਨਾਲ ਆਹ ਚੀਜ਼ ਹੋ ਰਹੀ ਹੈ ਉਹ ਕਹਿੰਦਾ ਮੈਂ ਨਿਊਜ਼ੀਲੈਂਡ ਜਾਣ ਦਾ ਮਨ ਬਣਾਇਆ ਸੀ ਬਹੁਤ ਸਾਰੇ ਲੋਕਾਂ ਨੇ ਰਾਏ ਦਿੱਤੀ ਕਿ ਇਸ ਵਕਤ ਜਾਣ ਦਾ ਡਿਗਰੀ ਕਰਨ ਦਾ ਫਾਇਦਾ ਆਸਟ੍ਰੇਲੀਆ ਦੇ ਵਿੱਚ ਹੈ ਪਰ ਮੈਨੂੰ ਬਹੁਤ ਸਾਰੇ ਜਿਹੜੇ ਏਜੰਟਸ ਨੇ 8-10 ਏਜੰਟਸ ਗੁੰਮਰਾਹ ਕਰ ਰਹੇ ਨੇ ਇਸ ਵਕਤ ਕਿ ਮੈਂ ਮੇਰੇ ਕੋਲ ਜਿਹੜੇ ਸਬਜੈਕਟਸ ਨੇ ਉਹਨੇ ਫਿਜ਼ੀਕਲ ਐਜੂਕੇਸ਼ਨ ਪੰਜਾਬੀ ਲਿਟਰੇਚਰ ਐਂਡ ਹਿਸਟਰੀ ਪਹਿਲਾਂ ਨੇ 5-7 ਦਾ ਜਵਾਬ ਸੀ ਕਿ ਤੂੰ ਜਾ ਨਹੀਂ ਸਕਦਾ ਤੇਰਾ ਜਿਹੜਾ ਹੈਗਾ ਇੱਕ ਪ੍ਰੋਫਾਈਲ ਕਮਜ਼ੋਰ ਹੈ ਬੈਂਡ ਠੀਕ ਨੇ 5.5 ਬੈਂਡ ਨੇ 3-4 ਦੀ ਜਿਹੜੀ ਰਾਏ ਸੀਗੀ ਵੱਖਰੇ ਵੱਖਰੇ ਕੋਰਸਿਸ ਨੂੰ ਲੈ ਕੇ ਸੀਗੇ ਸੋ ਉਹ ਕਹਿੰਦਾ ਮੈਨੂੰ ਇੱਕ TV ਦੇ ਜ਼ਰੀਏ ਇਹ ਦੱਸਿਆ ਜਾਵੇ ਇਹਦੇ ਵਿੱਚ ਮੇਰਾ ਹੀ ਭਲਾ ਨਹੀਂ ਉਹਨਾਂ ਸਾਰੇ ਵਿਦਿਆਰਥੀਆਂ ਦਾ ਭਲਾ ਜਿਹਨਾਂ ਕੋਲ ਆਹ ਕੰਬੀਨੇਸ਼ਨ ਹੈਗਾ ਸੋ ਆਰਟਸ ਵਾਲੇ ਫਿਜ਼ੀਕਲ ਐਜੂਕੇਸ਼ਨ ਪੰਜਾਬੀ ਲਿਟਰੇਚਰ ਹਿਸਟਰੀ ਇਸ ਤਰ੍ਹਾਂ ਦੇ ਜਿਨ੍ਹਾਂ 'ਚ ਕੋਈ ਟ੍ਰੇਡ ਨਹੀਂ ਹੈ ਹੁਣ ਪੰਜਾਬੀ ਜਿਹੜੇ ਬੰਦੇ ਨੇ 12ਵੀਂ ਕੀਤੀ ਹੈ ਆਰਟਸ ਦੇ ਵਿੱਚ ਕਿ ਵੀ ਕੋਈ ਔਰ ਸਪੈਸ਼ਲਾਈਜੇਸ਼ਨ ਨਹੀਂ ਕੋਈ ਬਿਜ਼ਨਸ ਸਟੱਡੀਜ਼ ਨਹੀਂ ਕੋਈ ਕੰਪਿਊਟਰ ਸਾਇੰਸ ਕੋਈ ਮੈਡੀਕਲ ਨਹੀਂ ਨੋਰਮਲ ਉਹਨੇ ਫਿਜ਼ੀਕਲ ਐਜੂਕੇਸ਼ਨ ਹਿਸਟਰੀ ਜੋਗ੍ਰਾਫੀ ਇਸ ਤਰੀਕੇ ਦੇ ਸਬਜੈਕਟਸ ਕੀਤੇ ਆ ਬਾਹਰ ਜਾਣਾ ਚਾਹੁੰਦਾ ਉਹਦਾ ਸਭ ਤੋਂ ਪਹਿਲਾ ਕੁਐਸਚਨ ਆ ਜਾਂਦਾ ਕਿ ਵੀ ਆਇਲਸ ਦਾ ਸਕੋਰ ਕੀ ਹੈ ਆਇਲਸ ਦਾ ਸਕੋਰ ਜੇਕਰ ਉਹਦਾ ਬਹੁਤ ਵਧੀਆ ਆਇਲਸ 6 ਬੈਂਡਸ ਹੈ ਨੋਟ ਲੈਸ ਦੈਨ 5.5 ਹੀ ਨੀਚ ਹੈ ਉਹ ਆਪਣੀ ਫੈਮਿਲੀ ਬੈਕਗਰਾਊਂਡ ਦੇਖੇ ਬਿਜ਼ਨਸ ਕਲਾਸ ਹੈ ਜਾਂ ਉਹ ਖੇਤੀਬਾੜੀ ਵਾਲੀ ਹੈ ਕਿਹੜੀ ਕੰਟਰੀ ਜਾਣਾ ਚਾਹੁੰਦਾ ਜੇ ਖੇਤੀਬਾੜੀ ਵਾਲੀ ਨਿਊਜ਼ੀਲੈਂਡ ਦੇ ਵਿੱਚ ਜਾ ਕੇ ਡੇਅਰੀ ਫਾਰਮਿੰਗ ਦਾ ਕੋਰਸ ਕਰ ਸਕਦਾ ਬਿਲਕੁਲ ਰਿਲੇਟ ਕਰੇਗਾ ਕਿਉਂਕਿ ਫੈਮਿਲੀ ਬੈਕਗਰਾਊਂਡ ਉਹ ਹੈ ਉਹਨੂੰ ਅੱਗੇ ਉਹ ਬਾਹਰੋਂ ਟੈਕਨੀਕ ਸਿੱਖ ਕੇ ਆ ਕੇ ਇੱਥੇ ਵੀ ਵਧਾ ਸਕਦਾ ਉੱਥੇ ਬੈਠ ਕੇ ਵੀ ਕੰਮ ਕਰ ਸਕਦਾ ਨੌਕਰੀ ਲੈ ਸਕਦਾ ਆਪਣੇ ਘਰ ਮਾਂ ਬਾਪ ਨੂੰ ਵੀ ਕੁਛ ਵਧੀਆ ਪੁਆਇੰਟਸ ਦੇ ਸਕਦਾ ਜਿਸ ਕਰਕੇ ਇੱਥੇ ਖੇਤੀ ਦੇ ਵਿੱਚ ਹੋਰ ਜ਼ਿਆਦਾ ਵਧੀਆ ਹੋ ਜਾਏ ਜੇਕਰ ਨਿਊਜ਼ੀਲੈਂਡ ਨਹੀਂ ਕੈਨੇਡਾ ਵਾ ਬਿਜ਼ਨਸ ਕਲਾਸ ਫੈਮਿਲੀ ਤੋਂ ਬਿਜ਼ਨਸ ਸਟੱਡੀਜ਼ ਲਈ ਜਾ ਸਕਦਾ ਜਾਂ ਖੇਤੀਬਾੜੀ ਤੋਂ ਕੈਨੇਡਾ ਦੇ ਵਿੱਚ ਅੱਗੇ ਜਾਣਾ ਚਾਹੁੰਦਾ ਕੈਨੇਡਾ ਦੇ ਵਿੱਚ ਹਾਰਟੀਕਲਚਰ ਦਾ ਕੋਰਸ ਲੈ ਸਕਦਾ ਹੈਗਾ ਵਾ ਆਸਟ੍ਰੇਲੀਆ ਦੇ ਵਿੱਚ ਜਾਣਾ ਇਹ ਸੀ ਡਿਪਲੋਮਾਸ ਵਾਲੇ ਹੁਣ ਆ ਗਿਆ ਵੀ ਕਿ ਡਿਗਰੀ ਵਾਲੇ ਬੰਨੇ ਹੋ ਜਾਈਏ ਕਿ ਜੇਕਰ ਉਹ ਡਿਗਰੀ ਕਰਨਾ ਚਾਹੁੰਦਾ +2 ਕੀਤੀ ਹੈ ਕੋਈ ਸਬਜੈਕਟਸ ਨਹੀਂ ਗਏ ਉਹ ਆਪ ਕੀ ਕਰਨਾ ਚਾਹੁੰਦਾ ਸਭ ਤੋਂ ਪਹਿਲੀ ਚੀਜ਼ ਇਹ ਆਈਦੀ ਹੈ ਕਿਉਂਕਿ ਵੀ ਇਹ ਹੁਣ ਉਹ ਟਰਨਿੰਗ ਪੁਆਇੰਟ ਹੈ ਕਿ ਵੀ ਜਿੱਥੇ ਜਾ ਕੇ ਇੱਕ ਲਾਈਫ ਦੇ ਵਿੱਚ ਸਟੇਬਿਲਿਟੀ ਆਊਗੀ ਆਪਣਾ ਕਰੀਅਰ ਬੰਦਾ ਚੂਜ਼ ਕਰਦਾ ਅੱਜ ਤੱਕ 12ਵੀਂ 'ਚ ਬੰਦਾ ਸਿੰਸੈਰਿਟੀ ਦੇ ਨਾਲ ਨਹੀਂ ਕੀਤਾ ਠੀਕ ਹੈ ਇੱਕ ਜਨਰਲ ਕੋਰਸਿਸ ਲੈ ਲਏ ਕਿ ਵੀ ਠੀਕ ਹੈ ਇੰਡੀਆ ਦੇ ਵਿੱਚ ਮੈਂ BA ਕਰਕੇ ਇੱਥੇ ਕੁਛ ਕਰਨਾ ਹੁਣ BA ਨਹੀਂ ਕਰਨੀ ਤੇ ਹੁਣ ਜਿਹੜਾ ਉਹਨੇ ਕਿਹਾ 12ਵੀਂ ਦੇ ਬੇਸਿਸ ਦੇ ਉੱਤੇ ਅੱਗੇ ਬਾਹਰ ਜਾਣਾ ਉਹਨੂੰ ਇੱਥੇ ਦੇਖ ਕੇ ਹੀ ਆਹ ਚੀਜ਼ ਦੇਖਣੀ ਪੈਣੀ ਹੈ ਕਿ ਵੀ ਉਹ ਅੱਗੇ ਫਰਦਰ ਕੀ ਆਪ ਕੀ ਕਰਨਾ ਚਾਹੁੰਦਾ ਉਹੀ ਵਾਲਾ ਬੰਦਾ ਬਿਜ਼ਨਸ ਸਟੱਡੀਜ਼ ਦੇ ਨਾਲ ਰਿਲੇਟਡ ਕੋਰਸ ਲੈ ਸਕਦਾ ਇੰਟਰਨੈਸ਼ਨਲ ਬਿਜ਼ਨਸ ਦੇ ਨਾਲ ਰਿਲੇਟਡ ਲੈ ਸਕਦਾ ਮਾਰਕੀਟਿੰਗ ਦੇ ਨਾਲ ਰਿਲੇਟਡ ਲੈ ਸਕਦਾ ਹੋਰ ਜੇ ਡਿਪਲੋਮਾ ਦੇ ਵਿੱਚ ਆ ਜੀ ਐਗਰੀਕਲਚਰ ਦੇ ਕਾਫੀ ਲੈ ਸਕਦਾ ਐਗਰੀਕਲਚਰ ਦੀ ਡਿਗਰੀ ਵੀ ਲੈ ਸਕਦਾ ਸੋ ਡਿਪੈਂਡ ਕਰਦਾ ਕਿ ਉਹ ਉਹਦਾ ਆਪਣਾ ਇੰਟਰਸਟ ਕਿੱਥੇ ਹੈ ਕਿਸੇ ਦਾ ਨਹੀਂ ਆਪਣਾ ਇੰਟਰਸਟ ਕੀ ਹੈ ਉਹਦੇ ਅਕੋਰਡਿੰਗ ਕੋਰਸ ਸਿਲੈਕਟ ਕਰ ਸਕਦਾ ਹਾਂ ਜੇਕਰ ਨਾਲ ਸਬਜੈਕਟ ਕੰਪਿਊਟਰ ਸਾਇੰਸ ਦਾ ਸਬਜੈਕਟ ਹੈ ਜਿਹੜਾ ਕਿ ਬਿਲਕੁਲ ਲਾਸਟ ਦੇ ਉੱਤੇ ਹੁੰਦਾ ਜਿਹਦੇ ਨੰਬਰ ਨਹੀਂ ਲਿਖੇ ਹੁੰਦੇ ਸਿਰਫ ਗ੍ਰੇਡ ਲਿਖੇ ਹੁੰਦੇ ਏ ਔਰ ਬੀ ਕੰਪਿਊਟਰ ਦੇ ਵਿੱਚ ਇੰਟਰਸਟ ਹੈ ਕੰਪਿਊਟਰ ਸਾਇੰਸ ਦਾ ਸਬਜੈਕਟ ਕੀਤਾ ਹੋਇਆ ਵਾ 12ਵੀਂ ਦੇ ਵਿੱਚ ਤੇ ਅੱਗੇ IT ਫੀਲਡ ਲਈ ਜਾ ਸਕਦਾ ਵਾ ਸੋ ਬਿਜ਼ਨਸ ਸਟੱਡੀਜ਼ ਦਾ ਸਬਜੈਕਟ ਕੀਤਾ ਬਿਜ਼ਨਸ ਸਟੱਡੀਜ਼ ਵਿਦਿਆਰਥੀ ਦਾ ਨਾਮ ਦੱਸਣਾ ਭੁੱਲ ਗਏ ਸੀ ਇਹ ਐਪਲੀਕੇਸ਼ਨਸ ਇਹ ਜਿਹੜੀ ਇੱਕ ਪ੍ਰੋਫਾਈਲ ਹੈ ਸੀਗੀ ਰਾਜਪੁਰਾ ਤੋਂ ਜੀ ਹਰਵੀਰ ਸਿੰਘ ਉਹਨਾਂ ਵੱਲੋਂ ਸੋ ਤੁਹਾਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ ਸਮਾਂ 1 ਮਿੰਟ ਦਾ ਰਹਿ ਗਿਆ ਆ ਗਿਆ ਨਹੀਂ ਦੇ ਰਿਹਾ ਡਿਟੇਲ 'ਚ ਪਰ ਇਹ ਪ੍ਰੋਫਾਈਲ ਡਿਸਕਸ ਜ਼ਰੂਰ ਕਰਾਂਗੇ ਪੰਜਾਬ ਦੇ ਬਹੁਤ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਫਾਈਲਸ ਪਈਆਂ ਨੇ ਲੜਕੀ ਦੀ ਵੱਲੋਂ ਪ੍ਰੋਫਾਈਲ ਆਈ ਹੈ ਪਰ ਮੇਨ ਐਪਲੀਕੈਂਟ ਲੜਕੀ ਹੈ ਜੀ ਉਹ ਕਹਿੰਦਾ ਮੈਂ ਆਪ ਜਿਹੜੀ ਹੈਗੀ ਹੈ +2 ਜਿਹੜੀ ਹੈਗੀ ਪੂਰੀ ਸੂਰੀ ਕੀਤੀ ਹੋਈ ਹੈ ਬਹੁਤ ਘੱਟ ਨੰਬਰ ਨੇ 5 ਸਾਲ ਪਹਿਲਾਂ ਕੀਤੀ ਸੀਗੀ ਲੜਕੀ ਤੋਂ 4-5 ਸਾਲ ਉਮਰ ਵੱਡੀ ਹੋਣ ਕਰਕੇ ਲੜਕੀ ਜਿਹੜੀ ਰੈਗੂਲਰ ਹੈ 2013 ਦੇ ਵਿੱਚ ਹੀ +2 ਹੈ ਠੀਕ ਹੈ ਆਪ ਉਹ ਖੇਤੀਬਾੜੀ ਕਰਦਾ ਜੇ ਫਾਰਮ ਉਹਦੇ ਨਾਮ ਕੱਟਦੇ ਨੇ
4-5 lakh की आमदन वो शो नाम हो रही है जैनन तौर पर। हूँ एजेंटा वालों तीन चीज़ों के गुमराह किया जा रहा है, पहला कि तुहाडी जिहड़ी हैगी है तुहाडी क्वालिफिकेशन बहुत घट है, बहुत ज़्यादा गैप है, तुसीं जान नहीं पाओगे जी, खेतीबाड़ी की आमदन बड़ी चीज़ें जी। सो वो कहिंदा मैं स्पॉस के आधार पर जाना चाहता कि मेरी खेतीबाड़ी की इनकम सपोर्ट करती है ज नहीं करती है। बिल्कुल करती है जी, कि भी जेकर वो अपने स्पाउस के नाल जाना चाहता है, आप खेतीबाड़ी करता है, खेती खर्चा करने की समर्था है, खेतीबाड़ी कोई माड़ा नहीं, सब तो मध्यम व्यापार खेती नहीं है तो फिर कुछ भी नहीं है। सो इस करके खेती का व्यापार एक बिजनेसमैन नालों भी ज्यादा वधिया जिहड़े बंदे एग्रीकल्चरिस्ट है, क्योंकि मैं आप ही एग्रीकल्चरिस्ट हाँ। तो पिछों पिछोकड़ की गल करिए हाँ, जेकर ये प्रोफाइल की असं डिस्कशन करते हैं कि भी जे 12वीं की हुई है, 12वीं तो बाद बंदे का 3-4 साल का गैप है, एंड वाइफ की रीसेंटली क्वालिफिकेशन हैगी है, बिल्कुल ऑस्ट्रेलिया जा सकता, कोई भी और समस्या नहीं है। 3-4 चीज़ों का खास ख्याल रखने की लड़ है, मैरिज बिल्कुल जैनुइन होनी चाहिए है, दोवें मियाँ बीबी कट्ठे रह रहे और सबूत होना चाहिए वै, जिहड़ी आमदनी है वह सही तरीके डिकलेयर होनी चाहिए, आमदनी दे विच कोई भी किंतु परंतु या कोई छेड़छाड़ प्लस पॉइंट है, और कुड़ी दे माँ बाप की इनकम है, मुंडे दे माँ बाप की इनकम है, वह भी क्लब करके तुसी दे सकते हो, तुहाडे खात्यां दे विच पैसे तुहाडे अपने होने चाहिए कि कुड़ी दे मुंडे दे तुहाडे दोवां दे फादर दे तुहाडे मदर दे कुड़ी दे फादर मदर दे मुंडे दे फादर मदर किसी की भी वो तुसी ज्वाइंट करके फंड्स पॉइंट ऑफ व्यू एंड इनकम पॉइंट ऑफ व्यू एप्लीकेशन लॉन्च कर सकते हो। बट एक चीज़ का ख्याल रखना कि भी तुसी 12वीं दे नाल तुहाडी वाइफ 12वीं है तो उसी उत्थे जाके फुल टाइम काम करने की परेशानी होगी, मतलब नहीं कर सकोगे, पार्ट टाइम काम कर सकोगे, क्योंकि एप्लीकेंट जिहड़ा मेन एप्लीकेंट है वो प्लस टू ग्रेजुएशन करन दी जा रहा है। और एक चीज़ याद रखना कि 3 साल पढ़ाई करवानी पैनी है, जेकर 3 साल का खर्चा तुसी उत्थे चाहते हो कि कहते हो कि हाँ यार मेरी कमिटमेंट है कि भी मैं मेहनत करके अपनी वाइफ नूं पढ़ावांगा जरूर, फिर ही अपनी कदम चको। जिन्ने भी स्पाउस केसिस है मैं सारे नूं एक मैसेज देना चाहुंदा, इत्थे जाना सौखा है, भी जेकर एक कमिटमेंट लैके जांदे हो कि भी जी असीं काम करांगे पूरा ठोक के काम करांगे सानू कोई समस्या नहीं, दिन रात एक कर दूंगा मैं अपनी वाइफ नू अपनी क्वालिफिकेशन डिग्री जिहड़ी होरी है वो पूरी कराऊंगा, तो फिर इत्थों कदम चको बाहर जाण दा, जिंदगी सौखी रहूगी। कि जो उन्होंने वो आ जिहड़े 2 साल या 3 साल जिन्नी देर पढ़ाई है उदो जरूर होगा यार मैं की खोता बनया हो जी, मैं दिन रात मेहनत करता, बट और फल मिलेगा जिदन वाइफ की डिग्री पूरी होगी कि PR तुम्हें बेस से ही मिलेगी। थैंक यू वेरी मच। इस वक्त साढ़े वाल घूर रही कि अगला प्रोग्राम बरूहां से असं थोड़ा लंबा खिंच लिया, सो थैंक यू, बड़ी मेहरबानी, दर्शकों का भी धन्यवाद, उस लड़की ने एक बार फिर प्रणाम है जिन्होंने साढ़े शो जी बिल्कुल धन्यवाद। अगले शो के फिर मिलेंगे, उदो तक अपने दोस्त रणबीर सिंह गुरिंदर जी आगे धन्यवाद। मेरा नाम अनुभव सिंह है जी, तो मैं शहर दिड़बा रहने वाला जो कि डिस्ट्रिक्ट संगरूर पैंदा है, तो मैं अज मैं मेरा वीज़ा लग चुका है ऑस्ट्रेलिया का, तो विक्टोरिया स्टेट मेलबर्न सिटी का, तो मैं बहुत खुश हाँ जी, तो मैं बहुत ज़्यादा धन्यवाद करदा परमात्मा का, तो ESS गुरिंदर सर का जिन्होंने मेरा एड्डा वड्डा काम कढ़वाया, तो मैं तो यही सलाह दूंगा जी सारे नूं कि एक बार जरूर इतने आके विजिट जरूर करो, चाहे तुसीं फाइल जिथों मर्जी लवाओ पर सलाह लेनी जरूरी है, तो तुहानू कुछ सीखण नूं ही मिलेगा, तुहानू कुछ पता ही लगेगा कि किस तरह अपना वीज़ा लवाया जा सकता या किस तरह तुसी तुहाडे केस नाल रिलेटिड किस तरह के केस लंघे ने या एवें दा सारा कुछ। तो मैं इन्हां कोल आया सीगा मेरे सिस्टर दे रेफरेंस थ्रू, तो इन्हां ने मैनूं बहुत वधिया डील किया, तो नीयर अबाउट 1.5-2 महीना लग्या मेरे वीज़ा प्रोसैस नूं सारा, तो फाइनली आई गॉट माई वीज़ा। ऑस्ट्रेलिया की स्टडी लई देरी क्यों, उठो ते कॉल करो ESS ग्लोबल नूं ते पाओ वीजा समेत पूरी करियर काउंसलिंग दी जानकारी, विदेश जाण दे तुहाडे सुपने पूरे करेगी साडी एक्सपर्ट टीम, कॉन्टैक्ट ESS ग्लोबल 9988350111।